पंजाब कांग्रेस के प्रधान नवजोत सिद्धू ने जो आप डिबेट शुरू कर जा रहे हैं तो हूँ तो कुछ मिनट पहला मीडिया अंदर पा दिता अपना ये पत्र कि मैं प्रधानगी के अहदे तो पंजाब कांग्रेस के प्रधान वजो अस्तीफा दिना। सिद्धू साहब, कांग्रेस पार्टी जिहड़ी है ये पूरी तरह अनस्टेबल हो चुकी है, जो खिचड़ी पक रही है इन्हां दी पिछले 3 महीने तो ये उस घटनाक्रम दे विच्चे ही अगली घटना है, नैक्सट घटना आ। तुसी देख लो भाई 18 नुकाती प्रोग्राम, उस तो बाद फिर 5 नुकाती प्रोग्राम, ते कोई भी डिवेलपमेंट कोई भी नहीं हुई हैगी। नहीं, कई चेहरे ऐसे होंदे ने जी जिहड़ियां दी बहुत जरूरत हुंदी हैगी है। सिद्धू साहब के चेहरे की सानू भी जरूरत हैगी है, पार्टी नूं ते पंजाब दे लोकां नूं भी जरूरत हैगी है, ते असीं ये चेहरा किसी भी किस कीमत ते जिहड़ा हैगा ये गवावांगे नहीं। असलियत ये लगती है कि वह नाराज इस गल तो वा कि एक वड्डा जिहड़ा बघियाड़ समझते सी, वड्डी चट्टान समझते सी, उहनूं थले सुट्टण च ते काम किया सिद्धू ने, यानी मोहरी काम किया, बाकी दिया ने नहीं किया। उन्हें मोहरी भूमिका निभाई नवजोत सिंह सिद्धू ने, तो जदों मैदान खाली होया, चीफ मिनिस्टर बन गए, सारे बन गए, तो घट्टो घट उन्होंने ये सी भी वजारत में कोई सलाह मशवरा ही ले लेंगे या कितना कर लेंगे, हो सकता कि किता हो, पर लगता कि जिनी भूमिका वो उम्मीद करते भी मैं मेरा पूरा जोर लग गया कैप्टन पर ਨਜ਼ਰੀਏ ਦੀ ਟਵੀਟ। ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਦਾ ਸਵਾਗਤ। ਪੰਜਾਬ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਇਸ ਨਾਲ ਕੇਵਲ ਕਾਂਗਰਸ ਦੇ ਅੰਦਰ ਹੀ ਨਹੀਂ ਸਗੋਂ ਬਾਹਰ ਰਾਜਸੀ ਹਲਕਿਆਂ ਤੇ ਪ੍ਰਸ਼ਾਸਕੀ ਪੱਧਰ ਤੇ ਵੀ ਇੱਕ ਵਾਰ ਹਲਚਲ ਜਿਹੀ ਮੱਚ ਗਈ ਹੈ। ਅਸਤੀਫੇ 'ਚ ਉਹਨਾਂ ਨੇ ਸੰਖੇਪ ਜਿਹੀਆਂ ਆਪਣੀਆਂ ਲਾਈਨਾਂ ਲਿਖੀਆਂ, ਉਹਨਾਂ 'ਚ ਇਹੋ ਗੱਲ ਕਹੀ ਹੈ ਕਿ ਮੈਂ ਪੰਜਾਬ ਦੀ ਭਲਾਈ ਦੇ ਮੁੱਦੇ ਤੇ ਕਿਸੇ ਤਰੀਕੇ ਨਾਲ ਵੀ ਕੰਪਰੋਮਾਈਜ਼ ਨਹੀਂ ਕਰ ਸਕਦਾ, मैं अपना अस्तीफा दिना है और कांग्रेस पार्टी की सेवा निभाउंदा रहांगा। बहुत सारे सवाल इस मामले में लैके मीडिया के अंदर राजसी हलकों के अंदर उठ रहे हैं। इन्हां मुद्दों ते चर्चा च मेरे नाल जिहड़े साडे कद्दावर मेहमान राजसी ते अपने पार्टी खेत्र के मंजे हुए जिहड़े बुलारे ने, सुरजीत सिंह स्वैद जी ने कांग्रेस पार्टी के बुलारे, इसे तरीके नाल प्रोफेसर जगतार सिंह संघेड़ा जी आप दे बुलारे है, प्रोफेसर मनजीत सिंह जी सुलझे एक राजसी विश्लेषक तो हैं ही, तो पंजाब दी जिहड़ियां राजसी दे वड्डियां घटनावां का विश्लेषण बड़ा नज़दीक तो करन जाणदे हैं। इन्हां सारे मुद्दों ते आने लई मैं तुहाडे सारयां वल्लों अपने मेहमानां का धन्नवाद करदा हाँ, उन्हां नूं जी आखदा हाँ। सुहेज जी, पंजाब की राजनीति का अज का सब तो वड्डा सवाल मैं तुहाडे तों लैण लग्या। पंजाब कांग्रेस के प्रधान नवजोत सिद्धू ने जदों आपां डिबेट शुरू करन जा रहे हैं तो हुण तो कुछ मिनट पहला मीडिया अंदर पा दिता अपना यह पत्र कि मैं प्रधानगी के अहदे तो पंजाब कांग्रेस के प्रधान वजो अस्तीफा दिना है और पंजाब की वैलफेयर, पंजाब के नाल जो मुद्दों के उत्ते जी उन्होंने हक की लड़ाई है वह तो कोई कंप्रोमाइज नहीं कर सकता और मैं कांग्रेस के तौर पर सेवा निभा रहांगा। बहुत वड्डा मुद्दा है, किवें देखते हो सुरेश जी ये जी नवी हलचल खड़ी हुई है? सिद्धू साहब, मैं 2-3 बेनती करांगा। पहली गल तो यह हैगी है कि साढ़े प्रधान जी सरदार नवजोत सिंह सिद्धू जी उन्होंने अज तक कदे भी किसी अहदे नाल मतलब चिपके नहीं बैठे है, अहदे का ज़्यादा उन्होंने कोई लालच नहीं किया है, तो इतने भी पंजाब की सेवा करने वास्ते ही, कांग्रेस की सेवा करने वास्ते ही, तो पार्टी ने उन्होंने जिहड़ी जिम्मेवारी सौंपी सी इस करके जिहड़े हैगे सेवा संभाली उन्होंने, तो जिहड़ी मैं गल कर रहा है कि अहदिआं नाल उन्होंने प्यार नहीं, वो किसी अहदे नाल चिपकते नहीं, तो पहला भी आपां देखिए तो उन्होंने जिहड़ा आपां राजसी जिहड़ा उन्होंने देखिए पिछों पिछोकड़ देखिए तो हमेशा उन्होंने अपने जिहड़े उन्होंने प्रिंसीपल्स ने उन्होंने तरजीह दित्ती हैगी है। लेकिन अज दे जिहड़ा अजोके समें दे विच मैं ये समझदा हैगा कि पहली गल तो कांग्रेस पार्टी जिहड़ी साडी हाई कमांड हैगी है वो नवजोत सिंह सिद्धू नूं किसी भी तरह जिहड़ा हैगा वो जिहड़ा पार्टी की इस जिम्मेवारी तो जिहड़ा हैगा अलग नहीं होण देणगे, तो असीं भी एज एक छोटा जिहा वर्कर पार्टी का जिहड़ा हैगा हो के मैं भी यही बेनती करदा उन्हां नूं
ਕਿ ਤੁਹਾਨੂੰ ਤੁਹਾਡੀ ਜਿਹੜੀ ਹੈਗੀ ਹੈ ਪਾਰਟੀ ਨੂੰ ਲੋੜ ਹੈਗੀ ਹੈ, ਪੰਜਾਬ ਦੇ ਲੋਕਾਂ ਨੂੰ ਲੋੜ ਹੈਗੀ ਹੈ। ਜੀ ਤੁਸੀਂ ਇਸ ਵੇਲੇ ਜਿਹੜੀ ਹੈਗੀ ਹੈ ਐਡਾ ਵੱਡਾ ਜਿਹੜਾ ਫੈਸਲਾ ਹੈਗਾ ਉਹ ਤੁਸੀਂ ਦੁਬਾਰਾ ਇਹਨੂੰ ਜਿਹੜੀ ਹੈਗੀ ਹੈ ਪੁਨਰ ਵਿਚਾਰ ਕਰਕੇ ਜਿਹੜਾ ਹੈਗਾ ਇਹ ਸਿਚੁਏਸ਼ਨ ਦੇ ਵਿੱਚ ਤੁਸੀਂ ਆਪਦੀਆਂ ਜਿਹੜੇ ਸੇਵਾਵਾਂ ਹੈਗੀਆਂ ਇਹ ਲੋਕਾਂ ਦੇ ਅਰਪਣ ਜਿਵੇਂ ਕੀਤੀਆਂ ਹੋਈਆਂ ਇਹਨਾਂ ਨੂੰ ਕੰਟੀਨਿਊ ਕਰੋ। ਅਤੇ ਇਹੋ ਹੀ ਬੇਨਤੀ ਸਾਡਾ ਅੱਜ ਸਾਰਾ ਜਿਹੜਾ ਕਾਂਗਰਸ ਦੀ ਜਿਹੜੀ ਹੈਗੀ ਹੈ ਥੱਲੇ ਤੋਂ ਲੈ ਕੇ ਉੱਪਰ ਤੱਕ ਸਮੁੱਚੀ ਪਾਰਟੀ ਉਹਨਾਂ ਨੂੰ ਇਹੀ ਬੇਨਤੀ ਕਰ ਰਹੀ ਹੈਗੀ ਹੈ ਕਿ ਤੁਸੀਂ ਸਾਡੇ ਜਿਹੜੇ ਹੈਗੇ ਆ ਪ੍ਰਧਾਨ ਦੇ ਤੌਰ 'ਤੇ ਜਿਹੜੇ ਜ਼ਿੰਮੇਵਾਰੀਆਂ ਨਿਭਾਉਂਦੇ ਰਹੋ। ਬਾਕੀ ਦੇਖੋ ਜੋ ਫੈਸਲੇ ਦਾ ਜਿਹੜਾ ਹੈਗਾ ਉਹਨਾਂ ਦਾ ਲਿਆ ਫੈਸਲਾ ਜਿਵੇਂ ਲਿਆ ਹੈਗਾ ਉਹ ਤਾਂ ਹੁਣ ਉਹਨਾਂ ਨੂੰ ਪਤਾ ਹੈਗਾ ਵੀ ਕਾਰਨ ਕੀ ਨੇ, ਕਿਉਂ ਲਿਆ ਹੈਗਾ ਫੈਸਲਾ। ਸਰ ਜੀ ਕੀ ਕਾਰਨ ਹੈ? ਸਰ ਜੀ ਇੱਕ ਅਹਿਮ ਸਵਾਲ ਮੈਂ ਇਸ 'ਤੇ ਲੈਣਾ ਚਾਹੁੰਦਾ, ਤੁਸੀਂ ਆਪ ਵੀ ਜ਼ਿਕਰ ਕਰ ਰਹੇ ਹੋ ਨਵਜੋਤ ਸਿੱਧੂ ਨੇ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੈ, ਉਸ ਸਮਾਂ ਪਹਿਲਾਂ ਹੀ ਜਿਹੜਾ ਉਹ ਕਾਂਗਰਸ ਦੇ ਪ੍ਰਧਾਨ ਬਣੇ। ਪਰ ਮੈਂ ਇਹ ਜਾਣਨਾ ਚਾਹੁੰਦਾ ਹੈ ਕਿ ਇਸ ਅਸਤੀਫੇ ਦੇ ਨਾਲ ਜਿਵੇਂ ਤੁਸੀਂ ਆਪਣੀ ਗੱਲ ਕਰ ਰਹੇ ਹੋ ਇਸ ਵੇਲੇ ਕਾਂਗਰਸ ਪਾਰਟੀ ਦੇ ਅੰਦਰ ਕਿਹੋ ਜਿਹਾ ਮਹਿਸੂਸ ਕੀਤਾ ਜਾ ਰਿਹਾ, ਕਿਉਂਕਿ ਪਹਿਲੀ ਡਿਬੇਟ ਹੈ ਜਿਸ ਡਿਬੇਟ ਦੇ ਵਿੱਚ ਤੁਹਾਡੇ ਕਮੈਂਟ ਸਾਡੇ ਦਰਸ਼ਕ ਜਿਹੜੇ ਹੈਗੇ ਜਾਣਨਾ ਚਾਹੁਣਗੇ ਕਿ ਜੇ ਅਸਤੀਫਾ ਦਿੱਤਾ ਗਿਆ, ਕੈਪਟਨ ਅਮਰਿੰਦਰ ਨੇ ਵੀ ਅਸਤੀਫਾ ਦਿੱਤਾ ਸੀ ਤਾਂ ਹੁਣ ਨਵਜੋਤ ਸਿੱਧੂ ਨੇ ਅਸਤੀਫਾ ਦਿੱਤਾ ਤਾਂ ਕਾਂਗਰਸ ਦੇ ਅੰਦਰ ਕਿਸ ਤਰ੍ਹਾਂ ਮਹਿਸੂਸ ਕੀਤਾ ਜਾ ਰਿਹਾ? ਦੇਖੋ ਸਾਡੇ ਪ੍ਰਧਾਨ ਜੀ ਦੇ ਜਿਹੜਾ ਅਸਤੀਫੇ ਦੇਣ ਨਾਲ ਜਿਵੇਂ ਸਾਰੀ ਪਾਰਟੀ ਹੈ ਨਾ ਜੀ, ਜਿਵੇਂ ਇੱਕ ਬੰਦਾ ਇੱਕ ਅਚਨਚੇਤ ਝੰਜੋੜਿਆ ਜਾਂਦਾ ਹੈ, ਇੱਦਾਂ ਸਾਰੀ ਪਾਰਟੀ ਅਤੇ ਸਾਡਾ ਸਮੁੱਚਾ ਵਰਕਰ ਉਹ ਝੰਜੋੜਿਆ ਗਿਆ ਵੀ ਇਹ ਕੀ ਹੋ ਗਿਆ ਅਤੇ ਕਿਉਂ ਉਹਨਾਂ ਨੂੰ ਅਸਤੀਫਾ ਜਿਹੜਾ ਹੈਗਾ ਉਹਨਾਂ ਨੇ ਦਿੱਤਾ ਹੈਗਾ। ਹਾਲਾਂਕਿ ਕਾਰਨ ਜਿਹੜੇ ਹੈਗੇ ਨੇ ਅਸਤੀਫੇ ਦੇ ਵਿੱਚ ਤਾਂ ਕੋਈ ਲੰਬੇ ਚੌੜੇ ਉਹਨਾਂ ਨੇ ਕਾਰਨ ਨਹੀਂ ਦੱਸੇ ਹੈਗੇ ਅਤੇ ਉਹ ਆਪਦੇ ਉਹਨਾਂ ਦੇ ਅੰਦਰ ਹੀ ਨੇ ਕਾਰਨ ਕੀ ਨੇ ਹੈਗੇ। ਲੇਕਿਨ ਦੁੱਖ ਜਿਹੜੀ ਹੈਗਾ ਇਸ ਗੱਲ ਦਾ ਬਹੁਤ ਜ਼ਿਆਦਾ ਸਾਡਾ ਵਰਕਰ ਫੀਲ ਕਰ ਰਿਹਾ ਅਤੇ ਉਹ ਹਰ ਵਰਕਰ ਇਹੀ ਬੇਨਤੀ ਕਰ ਰਿਹਾ ਪ੍ਰਧਾਨ ਜੀ ਨੂੰ ਕਿ ਤੁਸੀਂ ਜਿਹੜਾ ਹੈਗਾ ਇਹ ਜਿਹੜਾ ਫੈਸਲਾ ਲਿਆ ਇਹਨੂੰ ਤੁਸੀਂ ਵਾਪਸ ਲੈ ਲਓ ਅਤੇ ਅਸੀਂ ਵੀ ਇਹੀ ਬੇਨਤੀ ਕਰਦੇ ਹੈਗੇ ਹਾਂ। ਜੀ ਆਪਾਂ ਬਿਲਕੁਲ ਸਰ ਜੀ, ਜੀ ਬਹੁਤ ਵੱਡੀ ਉਹਨਾਂ ਨੇ ਕਿਹਾ ਜੀ, ਬਹੁਤ ਵੱਡੀ ਜੀ ਪੰਜਾਬ ਦੀ ਬਹੁਤ ਵੱਡੀ ਰਾਜਸੀ ਘਟਨਾ ਡਿਵੈਲਪਮੈਂਟ ਹੈ। ਹਾਕਮ ਧਿਰ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਅਸਤੀਫਾ, ਆਪਾਂ ਇਸ ਮੁੱਦੇ ਤੇ ਅੱਗੇ ਮਹਿਮਾਨਾਂ ਤੋਂ ਸਵਾਲ ਲੈਂਦੇ ਹਾਂ। ਸਿੰਗੜਾ ਸਾਹਿਬ ਇਸ ਮਾਮਲੇ ਤੇ ਜਦੋਂ ਗੱਲ ਕਰ ਰਹੇ ਹਾਂ ਜਿੱਦਾਂ ਦਾ ਸਵਾਲ ਤੁਹਾਡੇ ਸਾਹਮਣੇ ਆ, ਸਪਸ਼ਟ ਹੈ ਨਵਜੋਤ ਸਿੱਧੂ ਦਾ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ, ਸਿਆਸਤ ਦਾ ਆਪਣਾ ਵਿਊ ਪੁਆਇੰਟ ਹੈ, ਤੁਸੀਂ ਇੱਕ ਮੁੱਖ ਵਿਰੋਧੀ ਧਿਰ ਦੀ ਨੁਮਾਇੰਦਗੀ ਕਰਦੇ ਹੋ, ਇਸ ਰਾਜਸੀ ਘਟਨਾ ਕਾਰਨ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਜਦੋਂ ਆਪਾਂ ਅਸਤੀਫੇ ਦੀ ਗੱਲ ਕਰਦੇ ਹਾਂ ਨਵਜੋਤ ਸਿੱਧੂ ਦੇ ਅਸਤੀਫੇ ਦੀ? ਜੀ ਸਿੰਗੜਾ ਜੀ, ਸਿੱਧੂ ਸਾਹਿਬ ਕਾਂਗਰਸ ਪਾਰਟੀ ਜਿਹੜੀ ਹੈ ਇਹ ਪੂਰੀ ਤਰ੍ਹਾਂ ਅਨਸਟੇਬਲ ਹੋ ਚੁੱਕੀ ਹੈ, ਜੋ ਖਿਚੜੀ ਪੱਕ ਰਹੀ ਹੈ ਇਹਨਾਂ ਦੀ ਪਿਛਲੇ 3 ਮਹੀਨੇ ਤੋਂ ਇਹ ਉਸ ਘਟਨਾ ਕਰਨ ਦੇ ਵਿੱਚ ਹੀ ਅਗਲੀ ਘਟਨਾ ਹੈ, ਨੈਕਸਟ ਘਟਨਾ ਆ। ਤੁਸੀਂ ਦੇਖ ਲਓ ਬਈ 18 ਨੁਕਾਤੀ ਪ੍ਰੋਗਰਾਮ, ਉਸ ਤੋਂ ਬਾਅਦ ਫਿਰ 5 ਨੁਕਾਤੀ ਪ੍ਰੋਗਰਾਮ, ਤੇ ਕੋਈ ਵੀ ਡਿਵੈਲਪਮੈਂਟ ਕੋਈ ਵੀ ਨਹੀਂ ਹੋਈ ਹੈਗੀ, ਜਾਂ ਤਾਂ ਕੋਈ ਕਿਸੇ ਪਾਸੇ ਰਾਹਤ ਦਿੱਤੀ ਗਈ ਹੋਵੇ ਨਾ। ਇੱਕ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸਭ ਤੋਂ ਵੱਡਾ ਫੈਸਲਾ ਕੀਤਾ ਆ ਉਹ ਇਹ ਕੀਤਾ ਕਿ ਨੰਬਰਦਾਰਾਂ ਦੇ ਪੰਚਾਇਤ ਮੈਂਬਰਾਂ ਦੇ ਕਾਰਡ ਬਣਾ ਦੇਣੇ ਤਾਂ ਕਿ ਸੈਕਟਰੀਟ 'ਚ ਬਣਨਾ ਸੌਖਾ ਹੋ ਜਾਵੇ। ਉਹ ਤਾਂ ਬਹੁਤ ਛੋਟੀ ਗੱਲ ਹੈ, ਉਹ ਤਾਂ ਇੰਨਾ ਉਹਨੂੰ ਟੂਲ ਦੇਣ ਦੀ ਲੋੜ ਨਹੀਂ, ਤਾਂ ਵੈਸੇ ਇੱਕ ਅਫੀਸ਼ੀਅਲ ਆਰਡਰ ਦੇ ਨਾਲ ਹੋ ਜਾਣੀ ਆ। ਜਿਹੜੇ ਮਸਲੇ ਆ ਉਹਨਾਂ 'ਤੇ ਕੋਈ ਆ ਹੀ ਨਹੀਂ ਰਿਹਾ। ਤੁਸੀਂ ਸਿੰਘੜਾ ਜੀ ਤੁਸੀਂ ਗੱਲ ਕਰ ਰਹੇ ਹੋ ਜਿਹੜਾ ਇਹ ਫੈਸਲਾ 3 ਮਹੀਨੇ ਤਾਂ 2 ਵਾਰੀ ਪਤਾ ਨਹੀਂ ਕਿਸੇ ਨੰਬਰਦਾਰ ਨੇ ਆਉਣਾ ਵੀ ਕਿ ਨਹੀਂ ਆਉਣਾ, ਉਦੋਂ ਨੂੰ ਚੋਣਾਂ ਆ ਜਾਣਗੀਆਂ। ਨਾਲੇ ਸੈਕਟਰੀਏਟ ਤਾਂ ਉੱਲੂ ਬੋਲਦੇ ਆ ਕਿਉਂਕਿ ਉੱਥੇ ਬੈਠਦਾ ਹੀ ਕੋਈ ਨਹੀਂ, ਅਜੇ ਕਿਸੇ ਕੋਲ ਮਹਿਕਮੇ ਨਹੀਂ ਹੈਗੇ। ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਆਫਿਸ ਵੀ ਜਾ ਕੇ ਆਪਣੇ ਫਾਰਮ ਹਾਊਸ 'ਚ ਬਣਾ ਲਿਆ ਸੀਗਾ, ਜੇ ਮੁੱਖ ਮੰਤਰੀ ਨਹੀਂ ਤਾਂ ਮੰਤਰੀ ਨਹੀਂ, ਜੇ ਮੰਤਰੀ ਨਹੀਂ ਤਾਂ ਅਫਸਰਾਂ ਨੇ ਵੀ ਕਿਹਨੇ ਬੈਠਣਾ, ਸੈਕਟਰੀਏਟ ਤਾਂ ਪਿਛਲੇ 4 ਸਾਲ ਤੋਂ ਜਾਂਦਾ ਹੀ ਕੋਈ ਨਹੀਂ। ਸੋ ਮੈਂ ਤਾਂ ਇਹ ਕਹਿੰਦਾ ਵੀ ਇਹ ਸਾਰੇ ਹੀ ਹੁਣ ਮਤਲਬ ਪਹਿਲਾਂ ਕੈਬਨਿਟ ਬਣਾ ਲਈ, ਪਹਿਲਾਂ ਕੈਬਨਿਟ ਬਣਨ ਵੇਲੇ ਰੌਲਾ, ਪਹਿਲਾਂ ਮੁੱਖ ਮੰਤਰੀ ਨਵਾਂ ਬਣਾਉਣਾ ਉਹਦੇ ਬਾਰੇ ਰੌਲਾ, ਕਦੇ ਸੁਖਜਿੰਦਰ ਰੰਧਾਵਾ, ਕਦੇ ਕੋਈ ਹੋਰ, ਫਿਰ ਲੜ ਪਏ ਸਾਰੇ ਜਣੇ, ਹੁਣ ਮਹਿਕਮੇ ਵੰਡਣ ਬਾਰੇ ਰੌਲਾ। ਹੁਣ ਸਾਨੂੰ ਤਾਂ ਇਹੀ ਨਹੀਂ ਪਤਾ ਵੀ ਕਿਸ ਗੱਲ ਤੋਂ ਹੋਇਆ, ਇਹ ਵੀ ਸੁਣ ਚ ਆਇਆ ਵੀ ਗ੍ਰਹਿ ਜਿਹੜਾ ਸੁਖਜਿੰਦਰ ਰੰਧਾਵਾ ਜੀ ਨੂੰ ਕਿਉਂ ਦਿੱਤਾ, ਕਿਉਂਕਿ ਪਹਿਲਾਂ ਇਹ ਵੀ ਗੱਲ ਸੀਗੀ ਤੇ ਸੁਖਜਿੰਦਰ ਰੰਧਾਵਾ ਸੀਐਮ ਬਣ ਰਹੇ ਸੀ ਉਦੋਂ ਵੀ ਇਹਨਾਂ ਨੇ ਵਿਰੋਧ ਕੀਤਾ। ਹੁਣ ਸਾਰੀ ਗੱਲ ਜਿਹੜੀ ਹੈ ਇੱਕ ਵਿਅਕਤੀ ਦੇ ਕਹੇ ਤੇ ਨਾ ਚੱਲਦੀ, ਚਲੋ ਇਹਨਾਂ ਦਾ ਅੰਦਰੂਨੀ ਮਾਮਲਾ, ਮੈਂ ਇਹਦੇ ਤੇ ਨਹੀਂ ਬਹੁਤ ਟਿੱਪਣੀ ਕਰਨੀ ਚਾਹੁੰਦਾ, ਪਰ ਮੈਂ ਇਹ ਕਹਿੰਦਾ ਵੀ ਕਾਂਗਰਸ ਦੀ ਸਰਕਾਰ ਹੈ, ਉੱਦਾਂ ਕਾਂਗਰਸ ਪਾਰਟੀ ਜੋ ਮਰਜ਼ੀ ਇੱਥੇ ਕਰੇ, ਕਾਂਗਰਸ ਦੇ ਪ੍ਰਧਾਨ ਨੇ ਅਸਤੀਫਾ ਦਿੱਤਾ ਜੋ ਮਰਜ਼ੀ ਆ, ਇਹ ਸਿਆਸੀ ਤੌਰ ਤੇ ਸਾਡਾ ਫਰਜ਼ ਤਾਂ ਬਣਦਾ ਆ, ਪਰ ਕਾਂਗਰਸ ਦੀ ਸਰਕਾਰ ਹੈ, ਇਹ ਆਪਣੀ ਲੜਾਈ ਦੇ ਵਿੱਚ ਇਹ ਸਰਕਾਰ ਦਾ ਪਾਸਾ ਤਾਂ ਛੱਡੀ ਬੈਠੇ ਆ। ਲੋਕਾਂ ਦੇ ਰੋਜ਼ ਨਾਮਚੇ ਦੇ ਕੰਮ ਜਿਹੜੇ ਰੈਗੂਲਰ ਕੰਮ ਹੈ ਉਹ ਵੀ ਨਹੀਂ ਹੋ ਰਹੇ, ਬਹੁਤ ਬਹੁਤ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ ਆ।
ਕਿ ਲੋਕ ਜਿਹੜੀ ਸਰਕਾਰ ਆ ਉਹਨੂੰ ਆਪਣੇ ਓਦਾਂ ਹੀ ਛੱਡ ਦਿੱਤਾ ਆ, ਬਿਲਕੁਲ ਹੀ ਛੱਡ ਦਿੱਤਾ ਆ। ਇੱਕ ਸਾਬਕਾ ਮੁੱਖ ਮੰਤਰੀ ਇਹਨਾਂ ਦਾ ਦਿੱਲੀ ਵੱਲ ਨੂੰ ਜਾ ਰਿਹਾ ਤੇ ਜਿਹੜਾ ਮੌਜੂਦਾ ਪ੍ਰਧਾਨ ਹੈ ਉਹ ਮਤਲਬ ਇੱਥੇ ਅਸਤੀਫਾ ਦੇ ਰਿਹਾ। ਦੋਨਾਂ ਦੀ ਪਹਿਲਾਂ ਲੜਾਈ ਹੈ ਤੇ ਬਾਕੀ ਵੀ ਮੁੱਦੇ ਬਹਾਨਾ ਹੈਗਾ। ਸਿੰਗੜਾ ਸਾਹਿਬ, ਸਾਬਕਾ ਮੁੱਖ ਮੰਤਰੀ ਦੇ ਦਿੱਲੀ ਵੱਲ ਜਾਣ ਤੇ ਕੀ ਇਤਰਾਜ ਹੈ? ਤੁਹਾਡੀ ਪਾਰਟੀ ਦੇ ਤਾਂ ਮੁੱਖ ਮੰਤਰੀ ਰਹਿੰਦੇ ਦਿੱਲੀ ਹੈ, ਕੀ ਕੈਪਟਨ ਅਮਰਿੰਦਰ ਦਿੱਲੀ ਵੱਲ ਨਹੀਂ ਜਾ ਸਕਦਾ? ਨਹੀਂ ਨਹੀਂ, ਮੈਂ ਘਟਨਾਕ੍ਰਮ ਦੀ ਗੱਲ ਕਰ ਰਿਹਾ ਹਾਂ ਵੀ ਮਤਲਬ ਇਹਨਾਂ ਦੇ ਜਿਹੜੇ ਜਿਹੜੇ ਜਿਹਨਾਂ ਨੂੰ ਪਾਸੇ ਕਰੀ ਜਾਂਦੇ ਉਹ ਵੀ ਨਹੀਂ ਟਿੱਕ ਕੇ ਬੈਠ ਰਹੇ। ਮੇਰਾ ਮਤਲਬ ਇੱਕ ਦੂਸਰੇ ਨਾਲ ਇਹਨਾਂ ਦਾ ਪਤਾ ਨਹੀਂ, ਨਿਊਜ਼ ਦਾ ਹਿੱਸਾ ਬਣੇ ਹੋਏ ਆ। ਤੁਹਾਡਾ ਮੀਡੀਆ ਚਲਾ ਰਿਹਾ ਸਿੱਧੂ ਸਾਹਿਬ, ਮੈਂ ਨੈਗੇਟਿਵ ਸੈਂਸ ਨਹੀਂ ਕਹਿ ਰਿਹਾ ਵੀ ਉਹ ਕੈਮਰੇ ਦੌੜੇ ਫਿਰਦੇ ਸੀਗੇ। ਹਾਂਜੀ, ਮਗਰ ਦੌੜੇ ਫਿਰਦੇ ਕੈਮਰੇ ਲੈ ਕੇ ਕਿੱਥੇ ਚੱਲੇ, ਕੀ ਕਰੋਗੇ? ਤੇ ਇਧਰੋਂ ਸਿੱਧੂ ਸਾਹਿਬ ਨੇ ਆਪਣਾ ਟਵੀਟ ਕਰਕੇ ਉਹ ਮਾਰਿਆ ਅਸਤੀਫਾ ਦੇ ਦਿੱਤਾ। ਹੁਣ ਅੱਧਾ ਧਿਆਨ ਇੱਧਰ ਹੋ ਗਿਆ, ਮਤਲਬ ਕਾਂਗਰਸ ਮੀਡੀਆ ਦੇ ਵਿੱਚ ਛਾਈ ਪਈ ਆ ਪਰ ਆਪਣੀ ਡਿਊਟੀ ਨਿਭਾਉਣ ਵਿੱਚ ਬਿਲਕੁਲ ਫੇਲ ਹੋ ਗਈ ਆ, ਲੋਕਾਂ ਦੇ ਮਸਲੇ ਹੱਲ ਕਰਨ ਵਿੱਚ। ਤੇ ਈਵਨ ਰੋਜ਼ਨਾਮਚੇ ਦੇ ਕੰਮ ਵੀ ਨਹੀਂ ਹੋ ਰਿਹਾ। ਦੈਟ ਇਜ਼ ਵੈਰੀ ਅਨਫੋਰਚੁਨੇਟ ਸਿਚੁਏਸ਼ਨ ਫਾਰ ਪੰਜਾਬ। ਆਪਾਂ ਜਵਾਬ ਲਵਾਂਗੇ। ਪ੍ਰੈਸ ਸਾਹਿਬ, ਤੁਸੀਂ ਵੀ ਸਾਰੀਆਂ ਘਟਨਾਵਾਂ ਨੂੰ ਜਿੱਦਾਂ ਮੈਂ ਕਹਿਣਾ ਕਿ ਬੜੀ ਬਰੀਕੀ ਨਾਲ ਦੇਖਦੇ ਹੋ, ਇਹ ਵੀ ਆਪਣੇ ਆਪ ਚ ਬਹੁਤ ਵੱਡੀ ਘਟਨਾ ਹੈ ਪੰਜਾਬ ਦੇ। ਨਵਜੋਤ ਸਿੱਧੂ ਦਾ ਪ੍ਰਧਾਨਗੀ ਤੋਂ ਅਸਤੀਫਾ, ਕੀ ਕਹਿਣਾ ਚਾਹੋਗੇ? ਦੇਖੋ, ਬਹੁਤ ਹਲਚਲ ਤੇਜ਼ੀ ਨਾਲ ਹੋ ਰਹੀ ਆ, ਭੁਚਾਲ ਦਾ ਝਟਕਾ ਤੇ ਇੱਕੋ ਹੀ ਬਹੁਤ ਦੁਬਾਰਾ ਫੈਲਾ ਦਿੰਦਾ, ਇੱਥੇ ਹਰ ਘੰਟੇ ਬਾਅਦ ਹੋਈ ਜਾਂਦਾ। ਪਹਿਲਾਂ ਰੌਲਾ ਪੈ ਗਿਆ ਦੁਪਹਿਰੇ ਜੇ ਕਿ ਜਿਹੜੇ ਆਪਣੇ ਪਹਿਲੇ ਕੈਪਟਨ ਸਾਹਿਬ ਆ ਉਹ ਜਾ ਰਹੇ ਆ ਦਿੱਲੀ, ਦਿੱਲੀ ਤੋਂ ਇਹ ਪਤਾ ਲੱਗਾ ਕਿ ਉਹ ਹੋਮ ਮਿਨਿਸਟਰ ਨੂੰ ਮਿਲਣ ਜਾ ਰਹੇ ਆ, ਕੋਈ ਕਵੇ ਕਿ ਉੱਥੇ ਐਗਰੀਕਲਚਰ ਮਿਨਿਸਟਰ ਦੇ ਤੌਰ 'ਤੇ ਜੁਆਇਨ ਕਰ ਰਹੇ ਆ, ਉੱਥੇ ਤਿੰਨੇ ਕਾਲੇ ਕਾਨੂੰਨ ਵਾਪਸ ਲੈਣਗੇ, ਇਹ ਫਲਾਨਾ ਟਮਕਾਣਾ ਪੂਰੀ ਚਰਚਾ ਚੱਲ ਪਈ। ਫਿਰ ਬਾਅਦ 'ਚ ਤੁਰੰਤ ਪਤਾ ਲੱਗ ਰਿਹਾ ਕਿ ਉਹ ਏਅਰਪੋਰਟ ਦੇ ਉੱਤੇ ਰਾਹੁਲ ਗਾਂਧੀ, ਸੋਨੀਆ ਗਾਂਧੀ ਆ ਉੱਥੇ ਮੀਟਿੰਗ ਕਰਨ ਜਾ ਰਹੇ ਆ। ਫਿਰ ਪਤਾ ਲੱਗਾ ਕਿ ਰਾਹੁਲ ਗਾਂਧੀ, ਸੋਨੀਆ ਗਾਂਧੀ ਤੇ ਉਹਨਾਂ ਦੇ ਏਅਰਪੋਰਟ 'ਤੇ ਪਹੁੰਚਣ ਤੋਂ, ਕੈਪਟਨ ਦੇ ਪਹੁੰਚਣ ਤੋਂ ਪਹਿਲਾਂ ਹੀ ਅੱਧਾ ਘੰਟਾ ਲੈ ਗਏ ਆਪਣਾ ਜਹਾਜ਼ ਦਿੱਲੀ ਵੱਲ ਨੂੰ, ਉਹ ਮਗਰੇ ਦਿੱਲੀ ਚਲੇ ਗਏ ਆ। ਉੱਥੇ ਹੁਣ ਉਹ ਸੋਨੀਆ ਨੂੰ ਮਿਲਦੇ ਆ, ਰਾਹੁਲ ਨੂੰ ਮਿਲਦੇ ਆ, ਹੋਮ ਮਿਨਿਸਟਰ ਨੂੰ ਮਿਲਦੇ ਆ, ਕਿਹਨੂੰ ਨਹੀਂ ਮਿਲਦੇ, ਇਹ ਗੱਲਾਂ ਅਜੇ ਕਿਆਸ ਰਹੀਆਂ, ਚੱਲ ਹੀ ਰਹੀਆਂ ਸੀ ਕਿ ਫਟਕ ਦੇਣੀ, ਇੱਕ ਪਟਾਕਾ ਹੋਰ ਬੰਬ ਚੱਲ ਗਿਆ, ਉਹ ਵਾਲਕੈਨਿਕ ਇਰਪਸ਼ਨ ਹੋ ਗਈ, ਉਹ ਹੋ ਗਈ। ਸਿੱਧੂ ਨੇ ਅਸਤੀਫਾ, ਸਿੱਧੂ ਨੇ ਅਸਤੀਫਾ, ਬ੍ਰੇਕਿੰਗ ਨਿਊਜ਼, ਬ੍ਰੇਕਿੰਗ ਨਿਊਜ਼। ਵਾਕਿਆ ਹੀ ਇਹਦੇ ਵੱਡੀ ਖਬਰ ਆ। ਚਲੋ, ਕੈਪਟਨ ਸਾਹਿਬ ਦਾ ਦਿੱਲੀ ਵੱਲ ਜਾਣਾ ਉਹ ਆਪਣੇ ਆਪ 'ਚ ਵੀ ਇੱਕ ਵੱਡੀ ਸੈਂਸੇਸ਼ਨ ਸੀਗੀ ਵੀ ਇਹ ਕੀ ਹੋ ਰਿਹਾ, ਪਰ ਇੱਥੇ ਤਾਂ ਅਸਤੀਫਾ ਦੇ ਦੇਣਾ, ਜਿਹੜਾ ਕਿ ਅਜੇ ਜੁੰਮਾ ਜੁੰਮਾ 18 ਜੁਲਾਈ ਨੂੰ ਤਾਂ ਪ੍ਰਧਾਨ ਬਣਿਆ ਸਿੱਧੂ, ਔਰ ਜਿੱਥੇ ਚੋਣਾਂ ਸਿਰ 'ਤੇ ਆਈਆਂ ਹੋਈਆਂ, ਜਿੱਥੇ ਇਹ ਕਿਹਾ ਗਿਆ ਆ ਕਿ ਸਿੱਧੂ ਔਰ ਚੰਨੀ ਮਿਲ ਕੇ ਆਉਣ ਵਾਲੀਆਂ ਚੋਣਾਂ ਦੇ ਚਿਹਰੇ ਹੈਗੇ ਆ, ਅਤੇ ਇੱਕ ਚਿਹਰਾ ਹੀ ਵਿੱਚੋਂ ਪਰਾਂ ਹੋ ਜਾਵੇ ਤਾਂ ਫੋਟੋ ਤਾਂ ਫਿਰ ਅਧੂਰੀ ਹੋ ਜੂਗੀ। ਇਸ ਲਈ ਇਹ ਗੱਲਾਂ ਤਾਂ ਛੋਟੀਆਂ ਨਹੀਂ ਹੈ। ਹੁਣ ਜਾਣਨ ਸਾਡੇ ਕੋਲ ਸਵੈ ਸਾਹਿਬ ਬੈਠੇ, ਬੜੇ ਸਿਆਣੇ ਆ, ਬੜੀ ਦੱਬੀ ਜੀ ਜ਼ਬਾਨ ਨਾਲ ਗੱਲ ਕਰਦੇ ਆ। ਅਸਲੀਅਤ ਇਹ ਆ, ਤੁਸੀਂ ਖੁੱਲ੍ਹ ਕੇ ਕਹਿ ਦਿਓ, ਕੋਈ ਗੱਲ ਨਹੀਂ ਹੈ, ਤੁਹਾਡੀ ਦੋਸਤੀ ਨਹੀਂ ਟੁੱਟਦੀ ਕਿਸੇ ਨਾਲੋਂ ਵੀ। ਅਸਲੀਅਤ ਇਹ ਲੱਗਦੀ ਹੈ ਕਿ ਉਹ ਨਾਰਾਜ਼ ਇਸ ਗੱਲ ਤੋਂ ਆ ਕਿ ਇੱਕ ਵੱਡਾ ਜਿਹੜਾ ਬਘਿਆੜ ਸਮਝਦੇ ਸੀ, ਵੱਡੀ ਚਟਾਨ ਸਮਝਦੇ ਸੀ, ਉਹਨੂੰ ਥੱਲੇ ਸੁੱਟਣ 'ਚ ਤਾਂ ਕੰਮ ਕੀਤਾ ਸਿੱਧੂ ਨੇ, ਜਾਣੀ ਮੋਹਰੀ ਕੰਮ ਕੀਤਾ, ਬਾਕੀ ਦਿਆਂ ਨੇ ਵੀ ਕੀਤਾ, ਉਹਨੇ ਮੋਹਰੀ ਭੂਮਿਕਾ ਨਿਭਾਈ ਨਵਜੋਤ ਸਿੰਘ ਸਿੱਧੂ ਨੇ। ਅਤੇ ਜਦੋਂ ਮੈਦਾਨ ਖਾਲੀ ਹੋਇਆ, ਚੀਫ ਮਿਨਿਸਟਰ ਬਣ ਗਏ, ਸਾਰੇ ਬਣ ਗਏ, ਅਤੇ ਘੱਟੋ ਘੱਟ ਉਹਨਾਂ ਨੂੰ ਇਹ ਸੀ ਵੀ ਵਜ਼ਾਰਤ ਵਿੱਚ ਕੋਈ ਸਲਾਹ ਮਸ਼ਵਰਾ ਹੀ ਲੈ ਲੈਂਦੇ ਜਾਂ ਕਿੱਦਾਂ ਕਰ ਲੈਂਦੇ, ਹੋ ਸਕਦਾ ਕਿਤੇ ਕੀਤਾ ਹੋਏ, ਪਰ ਲੱਗਦਾ ਕਿ ਜਿੰਨੀ ਭੂਮਿਕਾ ਉਹ ਉਮੀਦ ਕਰਦੇ ਸੀ ਵੀ ਮੇਰਾ ਪੂਰਾ ਜ਼ੋਰ ਲੱਗ ਗਿਆ ਕੈਪਟਨ ਨੂੰ ਪਰਾਂ ਕਰਨ 'ਚ, ਅਤੇ ਹੁਣ ਮੈਨੂੰ ਤੁਸੀਂ ਜੇ ਇੱਕ ਪਾਸੇ ਕਰੋਗੇ ਬਿਲਕੁਲ ਹੀ, ਅਤੇ ਹੋਰ ਹੀ ਬੰਦੇ ਉੱਥੇ ਬਣ ਜਾਣਗੇ ਅੱਗੇ ਪ੍ਰਧਾਨ ਸਾਰੀ ਗੱਲਾਂ ਦੇ, ਤਾਂ ਉਹ ਥੋੜ੍ਹਾ ਜਿਹਾ ਬੰਦੇ ਨੂੰ ਲੈਟ ਡਾਊਨ 'ਤੇ ਮਹਿਸੂਸ ਕਰਦਾ। ਦੂਜੀ ਗੱਲ ਇਹ ਵੀ ਹੈਗੀ ਹੈ ਕਿ ਕੁਛ ਬੰਦੇ ਇਹੋ ਜਿਹੇ ਵੀ ਆ ਗਏ ਜਿਨ੍ਹਾਂ ਨੂੰ ਹੋ ਸਕਦਾ ਉਹ ਪਸੰਦ ਨਹੀਂ ਕਰਦੇ, ਉਹ ਨਾਂ ਨਹੀਂ ਲੈਣ ਦੀ ਲੋੜ, ਦੋ ਤਿੰਨ ਬੰਦੇ ਰੋਜ਼ ਮੀਡੀਆ 'ਚ ਚਰਚਾ ਆ ਰਹੀ ਹੈ, ਉਸ ਕਰਕੇ ਵੀ ਉਹਨਾਂ ਨੇ ਕਿਹਾ ਸਕਦਾ ਕਿ ਮੈਂ ਪੰਜਾਬ ਦੇ ਭਵਿੱਖ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦਾ। ਇਹ ਗੱਲਾਂ ਕੁਛ ਹੈਗੀਆਂ ਰਾਜਨੀਤੀ 'ਚ ਇੰਪੋਰਟੈਂਟ ਗੱਲਾਂ, ਜੇ ਪ੍ਰਧਾਨ ਹੈਗਾ, ਤੁਸੀਂ ਦਿੱਲੀ ਵੱਲ ਤਾਂ ਭੱਜ ਭੱਜ ਲੈਂਦੇ ਆ ਸਾਰੇ ਕਿ ਉੱਥੋਂ ਸੋਨੀਆ ਗਾਂਧੀ ਤੋਂ ਮੋਹਰ ਲਵਾਓ, ਰਾਹੁਲ ਗਾਂਧੀ ਤੋਂ ਮੋਹਰ ਲਵਾਓ, ਭਾਈ ਜਿਹੜਾ ਇੱਥੇ ਪ੍ਰਧਾਨ ਬੈਠਾ ਜਿਹਨੇ ਯੁੱਧ ਜਿੱਤਿਆ, ਤੁਹਾਡਾ ਇਸ ਵੇਲੇ ਦਾ ਕੈਪਟਨ ਪਾਰਟੀ ਦਾ ਉਹ ਵਾ, ਉਹਦੀ ਪੁੱਛਗਿੱਛ ਵੀ ਹੋਣੀ ਚਾਹੀਦੀ ਆ। ਮੇਰਾ ਖਿਆਲ ਉਹਨਾਂ ਨੇ ਇਸ ਗੁੱਸੇ 'ਚ ਰੋਸ ਵਿੱਚ ਆਪਣਾ ਪ੍ਰੋਟੈਸਟ ਦੇ ਵਜੋਂ ਅਸਤੀਫਾ ਦਿੱਤਾ, ਪਰ ਮੈਨੂੰ ਇਹ ਵੀ ਉਮੀਦ ਹੈ ਸਿੱਧੂ ਸਾਹਿਬ ਕਿ ਉਹਨੂੰ ਮਨਾਮ ਨੂੰ ਲੈਣਗੇ। ਜੀ ਜੀ, ਆਪਾਂ ਇਸ ਮੁੱਦੇ ਤੇ ਵਾਪਸ ਆਉਂਦੇ ਹਾਂ। ਪ੍ਰੈਸ ਹੋਰ ਵੀ ਸਵਾਲ ਹੈਗੇ ਆ ਜਿਹੜੇ ਮੈਂ ਲੈਣੇ ਚਾਹਾਂਗਾ, ਸਮੇਂ ਦੇ ਲਿਹਾਜ਼ ਨਾਲ ਮੈਂ ਆਵਾਂਗਾ ਵਾਪਸ ਤੁਹਾਡੇ ਵੱਲ। ਸਵੈ ਜੀ,
ਜਿਹੜੀ ਗੱਲ ਜੀ ਜਦੋਂ ਜੀ ਸਿੰਗਰਾਈ ਨੇ ਕੀਤੀ ਹੈ, ਪ੍ਰੈਸ ਸਾਹਿਬ ਨੇ ਕੀਤੀ ਹੈ, ਉਹਨਾਂ ਨੇ ਕਿਹਾ ਵੀ ਜਿਹੜਾ ਜਿਸ ਤਰ੍ਹਾਂ ਦੀ ਸਰਕਾਰ ਬੁਰੀ ਤਰ੍ਹਾਂ ਨਾਕਾਮਯਾਬੀਆਂ ਸਾਹਮਣੇ ਆ ਰਹੀਆਂ, ਅਸਫਲਤਾ ਸਾਹਮਣੇ ਆ ਰਹੀ ਹੈ, ਉਸ ਪਾਸੇ ਦਾ ਕੋਈ ਇਤਿਹਾਸ, ਪਹਿਲਾਂ ਲੜਾਈ ਆਪਸ ਵਿੱਚ ਹੁੰਦੀ ਰਹੀ ਤੇ ਹੁਣ ਜਿਹੜਾ ਸਿੱਧੂ ਦਾ ਅਸਤੀਫਾ ਆ ਗਿਆ, ਤੇ ਪ੍ਰੈਸ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਦੀ ਮਰਜ਼ੀ ਮੁਤਾਬਕ ਜਿੱਦਾਂ ਦੀ ਉਹ ਤਬਦੀਲੀ ਚਾਹੁੰਦੇ ਸੀ, ਜਿਹੜਾ ਨਵੀਂ ਬਣਤਰ ਬਣੀ ਹੈ ਉਹ ਨਹੀਂ ਹੋਈ, ਜਿਹਦੇ ਕਰਕੇ ਰੋਸ ਵਜੋਂ ਉਹਨਾਂ ਨੇ ਅਸਤੀਫਾ ਦਿੱਤਾ। ਪਰ ਤੁਹਾਨੂੰ ਕਿਤੇ ਲੱਗਦਾ ਕਿ ਸਾਰੀਆਂ ਗੱਲਾਂ, ਜਿਹੜਾ ਸਵਾਲ ਚਾਹੇ ਸਿੰਗਲਾ ਜੀ ਨੇ ਲਿਆਂਦਾ ਜਾਂ ਪ੍ਰੈਸ ਸਾਹਿਬ ਨੇ, ਪਹਿਲਾਂ ਲੰਬਾ ਸਮਾਂ ਜਿਹੜੀ ਲੜਾਈ ਚੱਲੀ ਤਾਂ ਉਹਦੇ 'ਚ ਹੁੰਦਾ ਰਿਹਾ ਕਿ ਕੈਪਟਨ ਤੇ ਨਵਜੋਤ ਸਿੱਧੂ ਦਾ ਜੀ ਕੁਰਸੀ ਯੁੱਧ ਹੈ, ਹੁਣ ਵੀ ਸਵੈ ਜੀ ਇਹਨੂੰ ਕੁਰਸੀ ਯੁੱਧ ਕਰਕੇ ਦੇਖਿਆ ਜਾਵੇਗਾ ਜਾਂ ਇਹਦੇ ਪਿੱਛੇ ਕੋਈ ਹੋਰ ਏਜੰਡੇ ਦੀ ਗੱਲ ਹੈ ਜਾਂ ਹੋਰ ਕੋਈ ਮੁੱਦਾ ਹੈ? ਨਹੀਂ, ਜਿਹੜਾ ਇਹ ਕੁਰਸੀ ਯੁੱਧ ਨਹੀਂ ਹੈਗਾ ਪ੍ਰੋਫੈਸਰ ਸਾਹਿਬ ਦੀ, ਮੈਂ ਜਿਹੜੀ ਅਖੀਰਲੀ ਗੱਲ ਹੈ ਉਹਦੇ ਨਾਲ ਬਿਲਕੁਲ ਸਹਿਮਤ ਹੈਗਾ ਕਿ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋ ਜਾਏਗੀ। ਇਹ ਬਿਲਕੁਲ ਸਹੀ ਕਹਿ ਰਹੇ ਨੇ ਇਹ, ਅਤੇ ਦੇਖੋ ਮਾੜੇ ਮੋਟੇ ਮਨ ਮੁਟਾਵ ਹੋ ਜਾਂਦੇ ਹੁੰਦੇ ਨੇ, ਅਤੇ ਇਹ ਵੀ ਜਿਵੇਂ ਸਜੇੜਾ ਸਾਹਿਬ ਕਹਿ ਰਹੇ ਸੀ ਨਾ ਕਿ ਦੇਖੋ ਜੀ ਸਾਰੀ ਸਰਕਾਰ ਡਿਸਰੇ ਦੇ ਵਿੱਚ ਹੈ, ਕੰਮ ਨਹੀਂ ਹੋ ਰਿਹਾ, ਇਹ ਨਹੀਂ ਹੋ ਰਿਹਾ, ਵਾਹ ਨਹੀਂ ਹੋਇਆ, ਸਜੇੜਾ ਸਾਹਿਬ ਤੁਸੀਂ ਸ਼ਾਇਦ ਇਸ ਗੱਲ ਭੁੱਲ ਗਏ ਹੋ ਕਿ ਨਵੀਂ ਸਰਕਾਰ ਬਣਨ ਦੇ ਨਾਲ ਇੱਕਦਮ ਸਰਕਾਰ ਨੇ ਕੰਮ ਜਿਹੜਾ ਹੈਗਾ ਪੂਰੇ ਜ਼ੋਰ ਸ਼ੋਰ ਨਾਲ ਸ਼ੁਰੂ ਕਰਤਾ ਹੈਗਾ ਅਤੇ ਕੰਮ ਕਰ ਰਹੇ ਨੇ, ਅਤੇ ਗਰਾਊਂਡ ਲੈਵਲ 'ਤੇ ਤੁਸੀਂ ਦੇਖਿਓ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਹੈਗਾ, ਪੰਜਾਬ ਦੇ ਲੋਕਾਂ ਦੇ ਵਿੱਚ ਇਹ ਜਿਹੜੀ ਗੱਲ ਘਰ ਘਰ ਗਈ ਹੈਗੀ ਹੈ ਕਿ ਜਿਹੜੀ ਆਹ 3-4 ਮਹੀਨੇ ਰਹਿੰਦੇ ਨੇ ਕਾਂਗਰਸ ਸਰਕਾਰ ਦੇ, ਇਹ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ ਸਾਡੇ ਨਵੇਂ, ਉਹ ਮਿਲ ਕੇ ਜਿਹੜੇ ਕੰਮ ਕਰ ਰਹੇ ਨੇ, ਇਸ਼ੂਜ ਨੇ ਕਿ ਇਹ ਮਨਮੁਟਾਵ ਕਿਉਂ ਹੈ, ਇਹ ਕੁਰਸੀ ਦਾ ਨਹੀਂ ਹੈਗਾ ਮਨਮੁਟਾਵ, ਸਿੱਧੂ ਸਾਹਿਬ ਨੇ ਕਦੇ ਵੀ ਕੁਰਸੀ ਨਾਲ ਪਿਆਰ ਨਹੀਂ ਕੀਤਾ, ਮੈਂ ਪਹਿਲਾਂ ਵੀ ਕਹਿ ਚੁੱਕਾ ਹੈਗਾ, ਇਹ ਗੱਲ ਇਸ਼ੂਜ ਦੀ ਹੈਗੀ ਹੈ, ਪ੍ਰਾਇਰਟੀਜ਼ ਹੁੰਦੀਆਂ ਨੇ, ਸਿੱਧੂ ਸਾਹਿਬ ਦੀਆਂ ਆਪਣੀਆਂ ਪ੍ਰਾਇਰਟੀਜ਼ ਨੇ, ਬਾਕੀ ਦੇ ਆਪਣੀਆਂ ਪ੍ਰਾਇਰਟੀਜ਼ ਹੋ ਸਕਦੀਆਂ ਨੇ, ਪਰ ਕਿਸੇ ਕਿਸਮ ਦੀ ਕੋਈ ਲੜਾਈ ਨਹੀਂ ਹੈਗੀ ਹੈ, ਸਿਰਫ ਗੱਲ ਇਸ਼ੂਜ ਦੀ ਹੈ, ਇਸ਼ੂ ਆਪਾਂ ਸੋਲਵ ਕਰ ਲੈਣੇ, ਇਸ਼ੂਜ਼ ਪੰਜਾਬ ਦੇ ਨੇ, ਮੁੱਖਮੰਤਰੀ ਵੇਖਣਾ ਚਾਹੁੰਦੇ ਸੀ, ਹੁਣ ਇਹ ਇਸ਼ੂ ਹੈ ਜੀ। ਇੱਕ ਲਾਈਨ ਹੋਰ ਵੀ ਲੈ ਲੈਣ ਸਵੈ ਸਾਹਿਬ, ਸਿੱਧੂ ਸਾਹਿਬ ਇੱਕ ਲਾਈਨ ਸਵੈ ਸਾਹਿਬ ਹੋਰ ਵੀ ਲੈ ਲਿਓ, ਖੁਦ ਦਾ ਸਟੈਂਡ ਹੈਗਾ ਕਿ ਅਸੀਂ ਵਿਅਕਤੀਆਂ ਦੋਸ਼ੀਆਂ ਨੂੰ ਸਜ਼ਾ ਦਵਾਵਾਂਗੇ, ਤੁਸੀਂ ਰੰਧਾਵਾ ਸਾਹਿਬ ਕੋਲੋਂ ਨਹੀਂ, ਤੁਸੀਂ ਕੋਈ ਐਸੀ ਗੱਲ ਨਹੀਂ ਹੈਗੀ, ਕਿੱਦਾਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਂਗੇ? ਸਿੱਧੂ ਸਾਹਿਬ ਇੱਕ ਸਵਾਲ ਲੈ ਲਓ, ਪਾਰਟੀ ਨੂੰ ਆਮ ਆਦਮੀ ਜੀ ਜੀ ਨੂੰ ਇਦਾਂ ਦੀ ਗੱਲਾਂ ਕਰਨ ਦਾ ਜਿਹੜਾ ਹੱਕ ਵੀ ਹੈ, ਸਿੰਗਲਾ ਸਾਹਿਬ ਲੈਣਾ ਸਵਾਲ ਕਰ ਲਾਂਗੇ, ਤੁਸੀਂ ਜ਼ਿਆਦਾ ਚਿੰਤਾ ਨਾ ਕਰੋ, ਇਹ ਜਿਹੜਾ ਤੁਸੀਂ ਜਿਹੜੀ ਆ ਕਿਆਸ ਰਾਈਆਂ ਹੁੰਦੀਆਂ, ਆਪਾਂ ਜਵਾਬ ਦੇ ਦਈਏ, ਅੱਜ ਫੈਕਟ ਇੱਕੋ ਹੀ ਹੈਗਾ ਕਿ ਸਿੱਧੂ ਸਾਹਿਬ ਨੇ ਰਿਜ਼ਾਈਨ ਕੀਤਾ ਹੈਗਾ, ਇਸ ਤੋਂ ਸਿਵਾ ਬਾਕੀ ਸਾਰੀਆਂ ਗੱਲਾਂ ਜੀ ਹੈਗੀਆਂ ਨੇ ਕਿਆਸ ਜੀ ਸਵੈ ਜੀ ਸਿੰਗੜਾ ਸਾਹਿਬ ਇੱਕ ਸਵਾਲ ਸਿੰਗੜਾ ਸਾਹਿਬ ਲੈਣਾ ਚਾਹੁੰਦੇ ਆ, ਸਿੰਗੜਾ ਸਾਹਿਬ ਪਲੀਜ਼ ਸਵਾਲ ਕਰਿਓ। ਇਹ ਮੈਂ ਸਿੰਗੜਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ DGP ਤੁਸੀਂ ਉਹਨਾਂ ਨੂੰ ਲਗਾ ਦਿੱਤਾ ਜਿਨ੍ਹਾਂ ਨੇ 2 ਫੱਟੜ ਮੁੰਡੇ ਗੋਲੀ ਕਾਂਡ 'ਚ, ਬਹਿਬਲ ਕਲਾਂ ਗੋਲੀ ਕਾਂਡ ਦੇ ਮਾਮਲੇ 'ਚ, ਤੁਸੀਂ ਬੇਅਦਬੀ ਦੇ ਮਾਮਲੇ 'ਚ ਇਨਸਾਫ ਦੇਣ ਦੀ ਗੱਲ ਕਰਦੇ ਹੋ, DGP ਤੁਸੀਂ ਉਹਨਾਂ ਨੂੰ ਲਗਾ ਦਿੱਤਾ ਜਿਨ੍ਹਾਂ ਨੇ 2 ਫੱਟੜ ਹੋਏ ਮੁੰਡਿਆਂ ਨੂੰ ਹੀ ਫੜ ਲਿਆ ਸੀਗਾ ਕਿ ਅਸੀਂ ਫੜ ਲੈ ਜਿਹੜੇ ਆ ਦੋਸ਼ੀ ਆ ਬੇਅਦਬੀ ਕਰਨ ਵਾਲੇ, ਜਦੋਂ ਜ਼ਿਆਦਾ ਰੌਲਾ ਪੈ ਗਿਆ ਫਿਰ ਉਹਨਾਂ ਨੂੰ ਛੱਡਣਾ ਪਿਆ, ਉਹ ਮੁੰਡੇ ਤੁਹਾਡੀ ਗੋਲੀ ਕਾਂਡ 'ਚ ਫੱਟੜ ਹੋਏ ਸੀ ਜਿਹ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੁਲਿਸ DGP ਦੀ ਨੇ ਗੋਲੀਆਂ ਚਲਾਈਆਂ ਸੀਗੀਆਂ। ਪੂਰੀ ਮੇਰੀ ਗੱਲ ਤਾਂ ਸੁਣ ਲਓ, ਸੁਮੇਧ ਸੈਣੀ ਦੇ ਵਕੀਲ ਨੂੰ ਤੁਸੀਂ ਆਪਣਾ ਲੀਗਲ ਡਿਪਾਰਟਮੈਂਟ ਸਾਰਾ ਸੌਂਪ ਦਿੱਤਾ, ਸੁਮੇਧ ਸੈਣੀ ਫੇਰ ਆ ਜਾਣਗੇ ਇਸ ਵਿੱਚ, ਆਪਾਂ ਫੇਰ ਆ ਜਾਣਗੇ, ਬ੍ਰੇਕ ਲੈਣੀ ਹੈ, ਤੁਸੀਂ ਬ੍ਰੇਕ ਲੈਣੀ ਹੈ ਸਿੰਗਲਾ ਸਾਹਿਬ ਜਵਾਬ ਲੈ ਲਈ ਪਲੀਜ਼, ਸਵੈ ਸਾਹਿਬ ਓਕੇ ਕਿਉਂ ਕਰ ਰਹੇ ਹੋ ਜੀ, ਸਵੈ ਜੀ ਪਲੀਜ਼ ਸਵੈ ਜੀ ਜਵਾਬ ਦੇ। DGP ਤੇ ਉਹਨਾਂ ਨੇ ਐਡਵੋਕੇਟ ਜਨਰਲ 2 ਗੱਲਾਂ ਕੀਤੀਆਂ, ਅਜੇ ਅਜੇ ਇਹਨਾਂ ਨੂੰ ਸਿਰਫ 4 ਦਿੱਤਾ ਗਿਆ, ਐਡਹੋਕ ਅਪਾਇੰਟਮੈਂਟ ਹੈਗੀ ਹੈ, ਸੁਪਰੀਮ ਕੋਰਟ ਦੇ ਕੇਸ ਦੇ ਵਿੱਚ ਜਿਹੜਾ ਪ੍ਰਕਾਸ਼ ਸਿੰਘ ਦੇ ਨਾਂ ਦੇ ਕੇਸ ਹੈਗਾ ਉਹਦੇ ਮੁਤਾਬਕ ਇੱਕ ਪੈਨਲ ਭੇਜਣਾ ਪੈਂਦਾ ਹੈਗਾ UPSC ਨੂੰ, UPSC ਫਿਰ ਫਾਈਨਲ ਕਰਦੀ ਹੈ, 3 ਨਾਂ ਫਾਈਨਲ ਕਰਦੀ ਹੈ, ਉਹਦੇ ਵਿੱਚੋਂ ਅਪੁਆਇੰਟ ਕਰਨਾ ਹੁੰਦਾ ਹੈ, ਇਹ ਐਡਹੋਕ ਟੈਂਪਰੇਰੀ ਅਰੇਂਜਮੈਂਟ ਹੈਗੀ, ਐਡਹੋਕ ਅਰੇਂਜਮੈਂਟ ਹੈਗੀ ਹੈ, ਇਹਦੇ ਪਿੱਛੇ ਤੁਸੀਂ ਜ਼ਿਆਦਾ ਐਡੀ ਜਿਹੜੀ ਇੱਕ ਮੈਕਸ ਕਰ ਰਹੇ ਨੇ ਗੱਲਾਂ ਲੰਬੀ ਚੌੜੀਆਂ ਕਰ ਰਹੇ ਨੇ, ਉਹ ਕਰਨ ਦਾ ਕੋਈ ਆਈਡੀਆ ਨਹੀਂ ਹੈਗਾ ਸਿੰਗੜਾ ਸਾਹਿਬ, ਥੋੜ੍ਹਾ ਜਿਹਾ ਨਾ ਸਿਸਟਮ ਜੋ ਹੈਗਾ, ਜੋ ਪ੍ਰੋਸੀਜਰ ਹੈਗਾ ਉਹਦੇ ਮੁਤਾਬਕ ਸਰਕਾਰ ਨੇ ਕੰਮ ਕਰਨਾ ਹੈਗਾ, ਅਤੇ ਪ੍ਰਕਾਸ਼ ਸਿੰਘ ਦੇ ਕੇਸ ਦੇ ਮੁਤਾਬਕ DGP ਹੈਗਾ, ਇੱਦਾਂ ਨਹੀਂ ਲੱਗਦਾ DGP ਦਾ ਜਿਹੜਾ ਪ੍ਰੋਸੀਜਰ ਹੈਗਾ, UPSC ਨਾਂ ਭੇਜ ਪੈਨਲ ਆਉਂਦਾ, ਉਸ ਪੈਨਲ ਦੇ ਵਿੱਚੋਂ ਫਾਈਨਲ ਹੁੰਦੇ ਨੇ ਨਾ, ਉਹ ਲਾਉਣਾ ਪੈਂਦਾ ਹੈਗਾ। ਮੈਨੂੰ ਤੁਸੀਂ ਦੱਸ ਦਿਓ, ਮੈਂ ਸਰਕਾਰ 'ਚ ਰਿਹਾ, ਮੈਨੂੰ ਇਹ ਲੀਗਲ ਦੱਸ ਦਿਓ ਨਾ, ਲੀਗਲ ਜੇ ਸੁਮੇਧ ਸੈਣੀ ਜੀ ਜਿਹੜੇ ਕੇਸ 'ਚ ਇਨਵੋਲਵ ਨੇ ਉਹ ਕਿੱਦਾਂ ਉਹਨੂੰ ਹੈਂਡਲ ਕਰਨਗੇ ਜਿਹੜੇ ਸੁਮੇਧ ਸੈਣੀ ਜੀ ਦੇ ਵਕੀਲ ਰਹੇ ਆ? ਨਹੀਂ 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 ਲੀਗਲੀ ਦੱਸੋ ਨਾ ਮੈਨੂੰ ਸਵੈ ਸਾਹਿਬ,
ਸਵੈਦ ਸਾਹਿਬ ਆਪਾਂ ਜਵਾਬ ਲੈ ਲਈਏ, ਜਵਾਬ ਲੈ ਲਈਏ ਸੰਗੜਾ ਜੀ। ਜੀ ਜੀ ਜਵਾਬ ਲੈ ਲਈ ਸਰ ਜੀ, ਦਿਓ ਜਵਾਬ ਦਿਓ। ਦੂਜੀ ਗੱਲ ਕਿਹੜੀ ਕੀਤੀ ਰਹਿਣਾ ਜੀ? ਐਡਵੋਕੇਟ ਜਨਰਲ, ਹਾਂ ਉਹ ਕਹਿੰਦੇ ਜਿਹੜੇ ਐਡਵੋਕੇਟ ਜਨਰਲ ਲੱਗੇ ਆ ਉਹਨਾਂ ਬਾਰੇ ਵੀ ਸਵਾਲ। ਐਡਵੋਕੇਟ ਜਨਰਲ ਬਾਰੇ, ਐਡਵੋਕੇਟ ਜਨਰਲ ਬਾਰੇ ਜੋ ਨਵੇਂ ਲਾਏ ਗਏ ਨੇ ਤੇ ਜੋ ਸਾਹਿਬ ਲਾਏ ਗਏ ਨੇ, ਤੁਸੀਂ ਉਹਨਾਂ ਦਾ ਟਰੈਕ ਰਿਕਾਰਡ ਸਰ ਨਹੀਂ ਜਾਣਦੇ ਹੋ ਜੀ? ਟਰੈਕ ਰਿਕਾਰਡ ਦੀ ਗੱਲ ਨਹੀਂ ਕਰਦਾ ਮੈਂ, ਟੈਕਨੀਕਲ ਗੱਲ ਕਰ ਰਿਹਾ ਸੁਹੇਲ ਸਾਹਿਬ। ਸੁਮੇਧ ਸੈਣੀ ਦੇ ਵਕੀਲ ਰਹੇ ਹੋ ਕਿ ਨਹੀਂ? ਤੁਸੀਂ ਤੁਸੀਂ ਕੀ ਸਮਝਦੇ ਹੋ ਅਸੀਂ ਜਿਹੜਾ ਪੁਰਾਣਾ ਐਡਵੋਕੇਟ ਜਨਰਲ ਸੀਗਾ ਉਹਦੇ ਵਿੱਚ ਬੰਦਾ? ਤੁਸੀਂ ਟੈਕਨੀਕਲੀ ਗੱਲ ਦੱਸੋ ਮੈਨੂੰ, ਤੁਸੀਂ ਕਹਿ ਰਹੇ ਹੋ ਤੁਸੀਂ ਟੈਕਨੀਕਲੀ ਗੱਲ ਦੱਸੋ ਮੈਨੂੰ। ਸੁਮੇਧ ਸੈਣੀ ਹੁਣਾਂ ਤੇ ਦੋਸ਼ ਲਾਇਆ ਪੰਜਾਬ ਸਰਕਾਰ ਨੇ ਕਿ ਉਹ ਬੇਅਦਬੀਆਂ ਦੇ ਦੋਸ਼ੀ, ਗੋਲੀਕਾਂਡ ਦੇ ਦੋਸ਼ੀ ਨੇ, ਉਹ ਸੁਮੇਧ ਸੈਣੀ ਦੇ ਵਕੀਲ ਬਣਨਗੇ ਕਿ ਪੰਜਾਬ ਸਰਕਾਰ ਦੇ ਬਣਨਗੇ? ਪੰਜਾਬ ਸਰਕਾਰ ਦੇ ਵਕੀਲ ਉਹ ਨਹੀਂ ਬਣ ਸਕਦੇ, ਪਹਿਲਾਂ ਉਹਨਾਂ ਦੇ ਵਕੀਲ ਰਹਿ ਚੁੱਕੇ ਆ। ਟੈਕਨੀਕਲ ਆ ਚੀਜ਼ ਇਹ, ਇਹਦੇ ਵਿੱਚ ਤੁਹਾਡਾ ਝੂਠ ਨਹੀਂ ਚੱਲਣਾ। ਗੇੜਾ ਸਾਹਿਬ ਸ਼ਾਇਦ ਤੁਸੀਂ ਇਸ ਪਾਸੇ ਤੁਹਾਨੂੰ ਥੋੜਾ ਜ਼ਿਆਦਾ ਧਿਆਨ ਦੇਣਾ ਪਏਗਾ। ਜਿਹੜਾ ਵੀ ਵਕੀਲ ਜਦੋਂ ਸਰਕਾਰ ਦਾ ਸਰਕਾਰੀ ਐਡਵੋਕੇਟ ਜਨਰਲ ਬਣ ਜਾਂਦਾ ਹੈਗਾ, ਉਹ ਹੋਰ ਕੋਈ ਕੇਸ ਕਰ ਹੀ ਨਹੀਂ ਸਕਦਾ ਸਰਕਾਰ ਦੇ ਖਿਲਾਫ, ਉਹ ਜਿਹੜਾ ਸੈਣੀ ਦਾ ਕੇਸ ਕਰ ਹੀ ਨਹੀਂ ਸਕੇਗਾ। ਤੁਸੀਂ ਕਦੀ ਵੀ ਕਿਸੇ ਵਿਅਕਤੀ ਦੇ ਵਕੀਲ ਰਹੇ ਹੋ, ਬੰਦਾ ਸਾਨੂੰ ਇੰਨਾ ਬੰਦਾ ਮਿਲਦਾ ਹੈ, ਇੰਨਾ ਮਿਲਿਆ ਕੰਪਲੀਟ ਬੰਦਾ ਹੈ, ਅਸੀਂ ਮੈਂ ਦੱਸਦਾ ਮੈਂ ਕੰਪੀਟੈਂਸੀ ਦੱਸਦਾ, ਤੁਹਾਨੂੰ ਕੀ ਤਕਲੀਫ? ਸਾਨੂੰ ਕੋਈ ਤਕਲੀਫ ਨਹੀਂ, ਸਿੱਧੂ ਸਾਹਿਬ ਇਹ ਗੁੰਮਰਾਹ ਕਰ ਰਹੇ ਸਰੋਤਿਆਂ ਨੂੰ। ਇਹ ਸਾਰੀ ਦੁਨੀਆ 'ਚ ਚੱਲਦਾ ਚੈਨਲ, ਇਹਨੂੰ ਤੁਸੀਂ ਗੁੰਮਰਾਹ ਨਹੀਂ ਕਰ ਸਕਦੇ। ਸੁਹੇਲ ਸਾਹਿਬ ਮੇਰੇ ਵਕੀਲ ਸਾਹਿਬ, ਮੇਰੇ ਨਾਲ ਧੱਕਾ ਹੋਇਆ ਮੰਡੀ ਬੋਰਡ 'ਚ, ਮੇਰੇ ਵਕੀਲ ਸਾਹਿਬ ਜੱਜ ਬਣ ਗਏ, ਉਹ ਮੇਰਾ ਕੇਸ ਉਹਨਾਂ ਕੋਲ ਲੱਗਿਆ ਸੁਣ ਹੀ ਨਹੀਂ ਸਕੇ। ਮੇਰੀ ਗੱਲ ਸੁਣੋ, ਲੀਗਲੀ ਨਹੀਂ ਕਰ ਸਕਦੇ। ਮੈਂ ਕਹਿੰਦਾ ਇੱਕ ਵੀ ਪੇਸ਼ੀ ਤੇ ਸੁਮੇਧ ਸੈਣੀ ਦੇ ਹੱਕ 'ਚ ਜੇ ਇਹ ਕੋਰਟ 'ਚ ਪੇਸ਼ ਹੋਏ ਆ ਜਿਹੜੇ ਕਿ ਹੋਏ ਆ, ਤਾਂ ਇਹ ਉਹਨਾਂ ਦਾ ਵਿਰੋਧ ਕਰ ਹੀ ਨਹੀਂ ਸਕਦੇ। ਇਹ ਲੀਗਲ ਹੈ ਚੀਜ਼, ਟੈਕਨੀਕਲ ਹੈ। ਮੇਰੀ ਗੱਲ ਸੁਣੋ, ਉਸ ਕੇਸ ਦੇ ਵਿੱਚ ਬਤੌਰ ਸਰਕਾਰੀ ਵਕੀਲ ਪੇਸ਼ ਨਹੀਂ ਹੋਏ, ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਲੱਗੇਗਾ ਉਹਦੇ ਕੇਸ ਦੇ ਵਿੱਚ। ਸਰਕਾਰੀ ਵਕੀਲਾਂ ਦੇ ਹੈੱਡ ਨੇ ਕੰਫਲਿਕਟ ਆਫ ਇੰਟਰਸਟ, ਸਾਰੇ ਹੀ ਪ੍ਰੋਸੀਕਿਊਟਰ ਅਲੱਗ ਤੌਰ ਤੇ ਲੱਗੇਗਾ ਉਸ ਕੇਸ ਦੇ ਵਿੱਚ। ਉਲਟ ਉਹ ਸਵੈਸ ਸਾਹਿਬ ਮੇਰੀ ਗੱਲ ਤਾਂ ਸੁਣੋ, ਉਸ ਡਿਪਾਰਟਮੈਂਟ ਦੇ ਹੈੱਡ ਨੇ, ਉਸ ਡਿਪਾਰਟਮੈਂਟ ਦੇ, ਚਲੋ ਆਪਾਂ ਬ੍ਰੇਕ ਲੈਣਾ, ਇਹਨਾਂ ਦਾ ਸਬਾਰਡੀਨੇਟ ਉਹਨਾਂ ਦਾ ਕੇਸ ਕਿੱਦਾਂ ਲੜੇਗਾ? ਜੀ ਜੀ, ਤੁਹਾਡਾ ਸਵਾਲ ਵੀ ਆ ਗਿਆ ਤੇ ਜਵਾਬ ਵੀ ਆ ਗਿਆ ਸਰ ਜੀ ਦਾ। ਪਬਲਿਕ ਇੰਟਰਸਟ ਵਾਚ ਹੀ ਨਹੀਂ ਕਰ ਸਕਦੇ ਕਿਉਂਕਿ ਇਹ ਜੀ ਸਿੰਘੜਾ ਜੀ, ਆਪਾਂ ਕਲਾਇੰਟ ਨੇ ਇਹਨਾਂ ਦੇ। ਆਪਾਂ ਇਸ ਮੁੱਦੇ ਤੇ ਆਉਂਦੇ ਆ, ਆਪਾਂ ਇਸ ਮੁੱਦੇ ਤੇ ਆਉਂਦੇ ਆ, ਆਪਾਂ ਨੂੰ ਬ੍ਰੇਕ ਲੈਣੀ ਪੈਣੀ। ਸੋਹੇ ਜੀ ਮੇਰੀ ਬੇਨਤੀ ਹੈ ਕਿ ਆਪਾਂ ਨੂੰ ਬ੍ਰੇਕ ਲੈਣੀ ਪੈਣੀ ਹੈ, ਮੈਂ ਫਿਰ ਤੁਹਾਡੇ ਜਵਾਬ ਲਾਣਾ। ਛੋਟੀ ਜੀ ਬ੍ਰੇਕ, ਬ੍ਰੇਕ ਤੋਂ ਬਾਅਦ ਇਸ ਵੱਡੇ ਤੇ ਅਹਿਮ ਮੁੱਦੇ ਤੇ ਆ ਰਹੇ ਵਾਪਸ। ਨਵਜੋਤ ਸਿੱਧੂ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ, ਬਹੁਤ ਸਾਰੇ ਉੱਠ ਰਹੇ ਸਵਾਲ, ਇਹਨਾਂ ਮੁੱਦਿਆਂ ਤੇ ਚਰਚਾ ਕਰਾਂਗੇ ਆਪਣੇ ਮਹਿਮਾਨਾਂ ਦੇ ਨਾਲ। ਛੋਟੀ ਜੀ ਬ੍ਰੇਕ ਦੇ ਬਾਅਦ ਨਜ਼ਰੀਆ ਦੀ ਚੁਗੇੜ 'ਚ ਦਰਸ਼ਕਾਂ ਦਾ ਸਵਾਗਤ। ਸਿੰਗੜਾ ਸਾਹਿਬ, ਇਸੇ ਤਰੀਕੇ ਨਾਲ ਸਵੈ ਜੀ ਮੈਂ ਤੁਹਾਡੇ ਸਵਾਲਾਂ ਜਵਾਬਾਂ ਵੱਲ ਵੀ ਆ ਰਿਹਾ, ਪਰ ਪ੍ਰੋਫੈਸਰ ਮਨਜੀਤ ਸਿੰਘ ਕਾਫੀ ਦੇਰ ਦੇ ਇੰਤਜ਼ਾਰ ਕਰ ਰਹੇ ਹੈ, ਮੈਂ ਉਹਨਾਂ ਤੋਂ ਸਵਾਲ ਜ਼ਰੂਰ ਲੈਣਾ ਚਾਹੁੰਦਾ। ਪ੍ਰੋਫੈਸਰ, ਜਿਹੜੀ ਨਵਜੋਤ ਸਿੱਧੂ ਨੇ ਪੱਤਰ ਲਿਖਿਆ ਉਹਦੇ 'ਚ ਹੋਰ ਜਿਹੜੇ ਬਹੁਤ ਸਾਰੇ ਸਵਾਲ ਉੱਠ ਰਹੇ ਉਹ ਤਾਂ ਹੈ ਹੀ ਹੈ। ਜਿਹੜੀ ਕਲਾਈਨ ਉਹਨਾਂ ਨੇ ਲਿਖੀ ਹੈ ਕਿ ਮੈਂ ਪੰਜਾਬ ਦੀ ਬਿਹਤਰੀ ਦੇ ਲਈ ਕੋਈ ਕਿਸੇ ਤਰੀਕੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ, ਇੱਕ ਨੇਤਾ ਵੱਲੋਂ ਆਪਣੇ ਜਿਹੜਾ ਅਸਤੀਫੇ ਦੇ ਪੱਤਰ 'ਚ ਇੱਕ ਲਾਈਨ ਲਿਖੀ ਗਈ ਹੈ, ਇਸ ਲਾਈਨ ਦੇ ਬਾਰੇ 'ਚ ਤੁਸੀਂ ਕਿਵੇਂ ਕਹਿਣਾ ਚਾਹੋਗੇ ਜੋ ਨਵਜੋਤ ਸਿੱਧੂ ਨੇ ਉਹਦੇ ਬਾਰੇ ਲਿਖਿਆ ਹੈ? ਸੰਜੀਦਗੀ ਹੈ, ਕੁਰਸੀ ਯੁੱਧ ਹੈ, ਰਾਜਨੀਤੀ ਹੈ, ਜਾਂ ਕਿਧਰੇ ਝਲਕ ਪੈਂਦੀ ਹੈ ਕਿ ਵੀ ਉਹ ਗੱਲ ਕਰ ਰਿਹਾ ਝੰਡੇ ਦੀ? ਜੀ ਪ੍ਰਸਾ, ਦੇਖੋ ਪੋਲੀਟਿਕਸ ਤੇ ਕੁਰਸੀ ਯੁੱਧ ਤੇ ਹੁੰਦਾ ਹੀ ਆ ਬਾਈ ਡੈਫੀਨੇਸ਼ਨ, ਪਰ ਸਵਾਲ ਇਹ ਹੁੰਦਾ ਕਿ ਉਹ ਕੁਰਸੀ ਤੇ ਬੈਠ ਕੇ ਤੁਸੀਂ ਆਪਣਾ ਘਰ ਭਰਨਾ ਕਿ ਲੋਕਾਂ ਦਾ ਕੋਈ ਹੱਲ ਕਰਨਾ, ਤੇ ਉਸ ਕਿਸਮ ਨਾਲ ਸੋਚਣ ਦੀ ਲੋੜ ਹੈਗੀ ਹੈ। ਰਹੀ ਗੱਲ ਜਦੋਂ ਇਹ ਆਇਆ ਤੇ ਇਹਦੇ 'ਚ ਇਹੀ ਸੀ ਕਿ ਮੈਂ ਕੰਪਰੋਮਾਈਜ਼ ਨਹੀਂ ਕਰ ਸਕਦਾ ਜਿਹੜੇ ਪੰਜਾਬ ਦੇ, ਤੇ ਇਹਦਾ ਮਤਲਬ ਆ ਕਿ ਉਹਨਾਂ ਨੂੰ ਇਹ ਲੱਗ ਰਿਹਾ ਕਿ ਕੁਛ ਪਿੱਛੇ ਫੈਸਲੇ ਇਹੋ ਜਿਹੇ ਹੋਏ ਆ ਜਿਹੜੇ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੈ। ਉਹ ਕੁਝ ਅਪੁਆਇੰਟਮੈਂਟਸ ਵੀ ਹੋ ਸਕਦੀਆਂ, ਜਿਵੇਂ ਆ ਹੁਣੇ ਚਰਚਾ ਦੋਵਾਂ ਵਿਚਾਲੇ ਚੱਲੀ ਹੈ, ਸੰਘੇੜਾ ਸਾਹਿਬ ਤੇ ਸਵੈ ਸਾਹਿਬ ਦੇ ਵਿਚਾਲੇ, ਕਿ ਉਹ ਸੋਥਾ ਜੀ ਨੂੰ DGP ਨੂੰ ਅਡੀਸ਼ਨਲ ਚਾਰਜ ਦੇਣਾ, ਔਰ AG ਜਿਹੜੇ ਹੈਗੇ ਆ ਅਟਾਰਨੀ ਜਨਰਲ ਉਹ ਇਹਨਾਂ ਨੂੰ ਲਾਉਣਾ ਜਿਹੜਾ ਹੁਣ ਦਿਓਲ ਸਾਹਿਬ ਹੈਗੇ, ਇਸ ਕਿਸਮ ਦੀ ਜਿਹੜੀ ਚਰਚਾ ਵੀ ਉਹਨਾਂ ਦਾ ਇੱਕ ਕੋਈ ਉਹਨਾਂ ਦਾ ਓਬਜੈਕਸ਼ਨ ਆਪਣੇ ਮਨੋਂ ਹੋ ਸਕਦਾ ਕਿਉਂਕਿ ਇਹ ਪਬਲਿਕ ਡੋਮੇਨ ਦੇ ਵਿੱਚ ਸਾਰੀ ਚਰਚਾ ਹੋ ਰਹੀ। ਦੂਜਾ ਜਿਹੜੀ ਨਵੀਂ ਸਰਕਾਰ ਜਿਹੜੀ ਬਣੀ, ਪਰ ਇੱਕ ਜਿਹੜੀ ਇਹ ਸਾਰੇ ਕਿਸਮ ਦਾ ਵਿੱਚ ਵਿਚਾਲੇ ਜਿਹੜੀ ਇੱਕ ਨਵੀਂ ਲਾਈਨ ਆਈ ਜਿਹੜੀ ਪਹਿਲਾਂ ਫਲੈਸ਼ 'ਚ ਨਹੀਂ ਆਈ ਕਿ ਮੈਂ ਰਹੂੰਗਾ ਹੀ ਕਾਂਗਰਸ ਦੇ ਸੇਵਕ, ਕਿਉਂਕਿ ਇੱਕ ਝਲਕ ਇਕਦਮ ਲੋਕਾਂ ਨੂੰ ਲੱਗੀ ਕਿ ਇੱਧਰੋਂ ਰਿਜ਼ਾਈਨ ਕਰਕੇ, ਕਿਉਂਕਿ ਅੱਜ ਕੱਲ੍ਹ ਕੁਛ ਪਤਾ ਨਹੀਂ ਲੱਗਦਾ। ਕਾਂਗਰਸ ਦੇ ਦੋ ਬੰਦੇ, ਇੱਕ ਜਿਹੜਾ ਫਲੇਰੋ ਹੁੰਦਾ ਸੀ ਗੋਆ ਦਾ ਪਹਿਲਾ ਕਾਂਗਰਸ ਦਾ ਚੀਫ ਮਿਨਿਸਟਰ 70 ਸਾਲ ਦਾ, ਉਹ ਛੱਡ ਕੇ TMC ਦਾ ਯੂਨਿਟ ਬਣਾ ਕੇ
हाँ, इस तरह सुदीकरण जिहड़ा सुदीरकरण की नाम मैनूं थोड़ा बोलना नहीं आउंदा, वो इन्हां दे वड्डे लीडर हैगे आ, उत्थे बड़े वधिया लीडर हैगे आ, वो भी उत्थे छड्ड गए आ, पोलीटिकल अफेयर तो छड्ड गए, फिर वो मेरा ख्याल नैशनल कमेटी चों उत्थों छड्ड गए। हुण वो पहलां भी कोई सीपीएम च जा वड़े कांग्रेस दे लीडर, ते इंज लगदा हुंदा ना, लोकी सोचदे आ अच्छा ये प्रधान भी छड्ड गया, दो पहलां उत्थे छड्ड गए, कितें कल केजरीवाल जी इत्थे गेड़ा मार रहे आ, ते कितें प्लैनिंग इहो जी ना होवे। इस तरह भी लोगों को झलक जी पई, पर नाल ही जदों उन्होंने कहता मैं कांग्रेस च रहना, तो चलो यो ही मान लेना चाहिए भी कांग्रेस ही रहेंगे, बाकी स्वैत जी जानण ते इन्हां दा काम जाने। पर लोगों इहो जे मौके ते जदों अजे नवी नवी उम्मीद बनी होवे, थोड़ा बहुत जोश भी आ रहा होवे, अचानक ही बंब शैल सुट देना, एक तो ये ठीक नहीं लगा हैगा। चलो गुस्सा प्रगट करना, रोस प्रगट करना एक ठीक हैगा, पर एडे वड्डे अहुदे तो अचानक तुसी सीधा ही रेजिग्नेशन कह देना, वो गल थोड़ी जी हर एक नूं थोड़ी जी ऑड जी लगती है। पर इहदे नाल ही वो दिल्ली तक पहुँच गई, उत्थे मीडिया ने सूरजेवाल नूं घेर लिया, सूरजेवाल कहिंदा चाह पानी पीओ, ठंडा तत्ता पीओ, मैं 6 बजे हुणे करनी आ गलबात, ते 6 बजे तुहानूं मैं प्रेस कॉन्फ्रेंस करके दस्सांगा। इहदा हाँ इहदा मतलब है भी हलचल एड्डी तेजी नाल बिजली दी स्पीड दे नाल के जो असी बैठे भी हाँ चैनल से उसनों उदों तक पता नहीं इन्ने क टाइम तक जरा कि कुछ होर हो गया होना आ, वो फॉलोअप करना मुश्किल होया, अज इन्नी तेजी ना सारा घटनाक्रम अगे चल रहा। हाँ जी सिद्धू साहब जी जी सिंगड़ा साहब, सिंगड़ा साहब जिस मुद्दे से तुम गल कर रहे थे उत्थे, क्योंकि एक टैक्निकल या लीगल पॉइंट है वो भी जरूर रखियो, पर मैं बहस का यह हिस्सा भी लेना चाहना, जरा नवजोत सिद्धू ने गल कही है कि मैं पंजाब दे एजेंडे की बेहतरी की खातर कोई कंप्रोमाइज नहीं कर सकता, ये जिहड़ी लाइन है ये बारे। दूजी प्रोफेसर मनजीत सिंह ने जिहड़ा कहा कि उन्होंने एक गल बड़ी स्पष्ट कर दी है कि मैं कांग्रेस च ही रहांगा, कोई इधर उधर दी कैस रही जी, कोई गुंजाइश जिवें पहला लगदियां रहिंदियां सी वो नहीं रही इस लाइन के नाल। जी सिंगड़ा साहब देखो दूजी गल का तो मैं टोटली रूल आउट कर दिना, जिथे बंदा सैटिस्फाइड होवे, एटलीस्ट सिद्धू साहब वर्गा बंदा उत्थे नहीं रहिंदा हुंदा, पहला बीजेपी च भी इदां ही सीगा कि मैं इत्थे ही रहूंगा, ते हुण कांग्रेस च भी इदां ही मैं इत्थे रहूंगा, वह कोई गल नहीं है। इन्ना झटके नाल अस्तीफा दे देना भी कोई बहुती सियाणप वाली गल नहीं है, उहदे नाल भी इन्हां दी परसनल छवी ते भी अनस्टेबिलिटी का धब्बा लगता है, ते काले होना सच्चे होना एक चंगी गल है, बट यह इन्हों की नैगेटिविटी आ। बाकी सिद्धू साहब जिहड़े आ उन्हां दी देखो ऑनेस्टी ते कोई किंतु परंतु नहीं है, निजी तौर पर मैं उन्होंने लाइक करदा आ, ते अदरवाइज भी साडी पार्टी ने कभी उन्होंने बारे नैगेटिव नहीं कहा, क्योंकि असीं कोलों गल्लां थोड़ी बनाउने आ, जो कुछ दिसदा बंदे दा करैक्टर असीं उही लोगां सामने पेश करदे आ। ते जिहड़ी तुसीं उह दूसरी गल कीती है कि उह कंप्रोमाइज नहीं करदे, हुण हाउ कैन यू, मतलब मैं उहदे उह ठीक है, बहुत लोग ने जिहड़े माड़ियां चीज़ां ते कंप्रोमाइज नहीं करदे, आम आदमी पार्टी की शुरुआत ही इस गल ते हुई आ कि असीं करप्शन ते जां इलीगैलिटीज ते आ जो सियासत च गंद आ इहदे ते असीं कंप्रोमाइज नहीं करदे, बिल्कुल चंगी गल है इह करैक्टर जे उत्ते उह नहीं करदे तां, पर हाउ टू डिलीवर क्वेश्चन इह आ, लोगों सामने रखणगे उह कांग्रेस उहनां नूं की प्रॉब्लम आई आ, पर उदां कांग्रेस जिहड़ी आ प्रॉब्लम्स नाल ही भरी पई है। देखो हर पासे जिदा हुण चन्नी साहब हुण कही जांदे मैं माफिया राज खत्म कर दूं, कहिंदे रेता रेत माफिया वाले जां होर मेरे नेड़े ना आयो, ओह सिद्धू साहब इदां थोड़ी माफिया कंट्रोल हुंदे आ, एक सैट प्रोसीजर है जिहदे विच पुलिस ने भी अपना रोल प्ले करना आ, एजेंसियां ने भी रोल प्ले करना आ, पॉलिटिशियन दी विल होनी चाहीदी है, एक सिस्टम आ जिहदे नाल चीज़ां कंट्रोल हुंदियां, उस तों बाद सुधार हुंदा, कि पॉलिसी लियाउणी पैणी है पैरलल, जिदां सिद्धू साहब पहलां लै के आए सी ਉਹ ਪਾਲਿਸੀ ਤਾਂ ਇਹਨਾਂ ਨੇ ਰੱਖੀ ਵੀ ਨਹੀਂ ਅਜੇ ਤੱਕ। ਜੇ ਇਹ ਕੰਮ ਕਰਨਾ ਹੁੰਦਾ ਨਾ ਉਹਨਾਂ ਨੇ, ਜਿੱਦਣ ਸਿੱਧੂ ਸਾਹਿਬ ਉਹਨਾਂ ਨੇ ਇੱਕ ਕਾਮਯਾਬ ਹੋਏ ਆ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਬਦਲਣ ਦੇ ਵਿੱਚ, ਇਹਨਾਂ ਨੂੰ ਉਦਣ ਹੀ ਉਹ ਪਾਲਿਸੀ ਕੱਢ ਲੈਣੀ ਚਾਹੀਦੀ ਸੀ, ਉਹ ਤੋਂ ਮਿੱਟੀ ਮੁੱਟੀ ਝਾੜ ਲੈਣੀ ਚਾਹੀਦੀ ਸੀ, ਫਿਰ ਸ਼ਾਇਦ ਲੋਕਾਂ ਨੂੰ ਕੋਈ ਆਸ ਹੋ ਜਾਂਦੀ। ਇਹ ਸਾਰੀਆਂ ਜਿਹੜੀਆਂ ਗੱਲਾਂ ਨਾ ਲਿਫਾਫੇਬਾਜ਼ੀਆਂ ਕਰ ਰਹੇ ਆ, ਕਿਸੇ ਉਹ ਸੁੰਡੀ ਗੁਲਾਬੀ ਸੁੰਡੀ ਦਾ ਕੋਈ ਮੁਆਵਜ਼ਾ ਐਲਾਨ ਕਰਨ ਦੀ ਬਜਾਏ ਜਾਂ ਕੁਛ ਪ੍ਰੈਕਟੀਕਲੀ ਰਾਹਤ ਦੇਣ ਦੀ ਬਜਾਏ ਉੱਥੇ ਜਾ ਕੇ ਖੁਦ ਸੁੰਡੀ ਦੇਖਣੀ ਕਿ ਦੇਖੋ ਜੀ ਇਹਦਾ ਹੋ ਜਾਏਗਾ, ਕੋਈ ਗੱਲ ਨਹੀਂ ਪਹਿਲਾਂ ਕਿੱਦਾਂ ਸੀ ਉਹ ਕਿੱਦਾਂ ਸੀ, ਇਹ ਦੀਜ਼ ਆਲ ਦੀਜ਼ ਆਰ ਫਾਰਮੈਲਿਟੀਜ਼, ਆਈ ਵਾਸ਼ ਹੈ, ਜਦਕਿ ਪ੍ਰੈਕਟੀਕਲੀ ਇਹਨਾਂ ਥੋੜਾ ਜਿਹਾ ਸਮਾਂ ਰਹਿ ਗਿਆ ਇਹਨਾਂ ਕੋਲ ਜੇ ਇਹਨਾਂ ਨੇ ਕੰਮ ਜੀ ਸਿੰਘੜਾ ਤੁਹਾਡੀ ਗੱਲ ਆ ਗਈ ਜੀ ਜੀ ਤੁਹਾਡੀ ਗੱਲ ਆ ਗਈ ਪ੍ਰੋਫੈਸਰ ਸਾਹਿਬ, ਨਿੱਕਾ ਜਿਹਾ ਜਵਾਬ ਜਿਹੜਾ ਇਸ ਤੋਂ ਪਹਿਲਾਂ ਮੈਂ ਕਿ ਜਾਵਾਂ ਦੂਜੇ ਪਾਸੇ ਸਵੈਤ ਸਾਹਿਬ ਜੀ ਵੱਲ, ਪ੍ਰੋਫੈਸਰ ਸਾਹਿਬ ਜਿਹੜੀ ਜਿਸ ਮੁੱਦੇ ਤੇ ਪ੍ਰੋਫੈਸਰ ਸਿੰਘੜਾ ਨੇ ਗੱਲ ਕਹੀ ਹੈ
कि जे तुसी क्योंकि मैं ता पूछ रहा हूं तुसी प्रोफेसर जड़ागा जिस मुद्दे ते गल कर रहे नवजोत सिद्धू दे बारे तुसी कमेंट कीता सी कॉम्प्रोमाइज करन दी गल जिहड़ी कॉम्प्रोमाइज करन दे मुद्दे ते सिंगड़ा साहब दा कहना है कि आप आदमी पार्टी भी कदे कॉम्प्रोमाइज नहीं करदी इदां दे गलत मुद्दयां दे उत्ते। नहीं देखो हुण इह अज दा मौका इहो जिहियां गल्लां नूं बहुता फरोलण दा नहीं है, पर कोई पार्टी नहीं है जिहड़ी कंप्रोमाइज नहीं करदी। इहदी टिपिकल एग्जाम्पल जिहड़ी सब तों ज़्यादा कोटड सीगी कि अपने बच्चियां दी सहुं खा के कहा सीगा कि मैं कदी दूजी पार्टी दी सपोर्ट नहीं लऊंगा, तो वह फिर लई सीगी इसे केजरीवाल साहब ने। तो इस तरीके ना जिहड़े नहीं नहीं इन्ना हालात मनजीत सिंह जी का मुद्दियां दी गल करो ना, एवें क्यों सड़े पए हो अंदरों सवाल पूछा मैं जवाब दूंगा गल करो नहीं जवाब गल करो ना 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 मुझे जी कंप्रोमाइज क्यों नहीं किया टाइम वेस्ट कर दो जी प्रेसर जी सर फेरे कंप्रोमाइज आपा यही सवाल ओके बिल्कुल आपा यही सवाल है कि पॉलिटिकल सिस्टम से कंप्रोमाइज की कितनी का गुंजाइश है। जी जी हुन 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 मेनू खत्म कर दियो इनन को विचो ना बोलन टाइम ओके ओके नहीं बोल नहीं बोल सी कितों कदों कंप्रोमाइज कीता मैं मुद्दे की गल कीती आपे कंप्रोमाइज नहीं करदे 20 बंदे जीते सीगे 20 बंदे जीते सीगे हुन 5 बंदे ते जाके कांग्रेस च बैठे होए आ ਉਹ ਅਜੇ ਐਮਐਲਏ ਜਿਹੜੇ ਇਹਨਾਂ ਦੀ ਟਿਕਟ ਦੇ ਉੱਤੇ ਆ ਕਿਉਂ ਨਹੀਂ ਬਾਹਰ ਕੱਢ ਕੀਤਾ ਜੀ ਅਜੇ ਤੱਕ ਇਹਨਾਂ ਨੇ। ਚਲੋ ਤੁਹਾਡੀ ਗੱਲ ਆ ਗਈ ਪ੍ਰੋਫੈਸਰ ਸਾਹਿਬ ਬਹੁਤ ਵਧੀਆ ਵਿਅਕਤੀ ਨੇ ਜਦੋਂ ਆਮ ਆਦਮੀ ਪਾਰਟੀ ਦੀ ਗੱਲ ਆਉਂਦੀ ਹੈ ਨਾ ਬੇਸੂਲੇ ਹੋ ਜਾਂਦੇ ਆ ਜਿਹੜੇ 5 ਬੰਦੇ ਕਰਨੀ ਆ ਉਹ ਮੇਰੀ ਗੱਲ ਸੁਣ ਲਓ ਭਰਾ ਪ੍ਰੋਫੈਸਰ ਸਾਹਿਬ ਮੇਰੀ ਗੱਲ ਸੁਣ ਲਓ ਉਹਨਾਂ ਦੇ ਕਾਰਵਾਈ ਸਵੈ ਸਾਹਿਬ ਦੀ ਸਰਕਾਰ ਨੇ ਕਰਨੀ ਪਾਰਟੀ ਨੇ ਅਸੀਂ ਤਾਂ ਲਿਖ ਕੇ ਦਿੱਤਾ ਦੋਨਾਂ ਦੇ ਵੀ ਫੋਨ ਆ ਗਏ ਦੋਨਾਂ ਦੇ ਚਲੋ ਦੋਨਾਂ ਦੇ ਸਿੰਘੜਾ ਸਾਹਿਬ ਤੁਹਾਡੀ ਗੱਲ ਵੀ ਆ ਗਈ ਚੋਰ ਕੋਤਵਾਲ ਸਿੰਘੜਾ ਸਾਹਿਬ ਤੁਹਾਡੀ ਗੱਲ ਵੀ ਆ ਗਈ ਸਵੈ ਸਾਹਿਬ ਬੈਠੇ ਆ ਉਹਨਾਂ ਸਪੀਕਰ ਨੂੰ ਕਹੋ ਸਪੀਕਰ ਜਿਹੜਾ ਆ ਕੁਤਾਹੀ ਕਰ ਰਿਹਾ ਸਪੀਕਰ ਨੂੰ ਓਕੇ ਸਿੰਘੜਾ ਜੀ ਅੰਦਰ ਕਰਨਾ ਚਾਹੀਦਾ ਉਹ ਆਪਣੀ ਡਿਊਟੀ ਨਿਭਾਉਣ ਦੇ ਹੋਇਆ ਹੈ ਸਾਡੀ ਪਾਰਟੀ ਨੂੰ ਦਬਾਅ ਪਾਇਆ ਸਾਨੂੰ ਹੀ ਧੋਖਾ ਦਿੱਤਾ ਤੁਹਾਡੀ ਐਲਓਪੀ ਜਾਊਗੀ ਤੁਸੀਂ ਨੂੰ ਦਬਾਅ ਪਾਇਆ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਆ ਉਹ ਆਪਣੀ ਮਾਰ ਬਚਾਉਣ ਲਈ ਦਬਾਅ ਨਹੀਂ ਪਾਇਆ ਤੁਸੀਂ मौका दे सवैसा जो प्रोफेसर सिंगड़ा ने गल लैंदी है प्रोफेसर मनजीत सिंह ने भी कहा है उन्होंने कह के जो स्थिति इस्तीफे दे नाल पैदा हुई है ਅਸਥਿਰਤਾ ਦੀ ਸਥਿਤੀ ਪੈਦਾ ਹੋਈ ਹੈ ਸਰਕਾਰ ਡਾਵਾਂਡੋਲ ਹੋ ਗਈ ਹੈ ਇੱਦਾਂ ਦੀ ਸਥਿਤੀ 'ਚ ਜਿਸ ਤਰੀਕੇ ਨਾਲ ਝਟਕਾ ਦਿੱਤਾ ਗਿਆ ਇਹਦੇ ਨਾਲ ਕੋਈ ਬਹੁਤੀ ਚੰਗੀਆਂ ਜਿਹੜੀਆਂ ਹੈਗੀਆਂ ਗੱਲਾਂ ਉੱਭਰ ਕੇ ਸਾਹਮਣੇ ਨਹੀਂ ਆਉਂਦੀਆਂ ਜਿਹੜੀ ਸਰਕਾਰ ਦੇ ਪ੍ਰਤੀ ਤੇ ਆਮ ਆਦਮੀ ਪਾਰਟੀ ਨੇ ਜਿੱਦਾਂ ਕਿਹਾ ਉਸ ਤਰੀਕੇ ਦੇ ਨਾਲ ਪਾਰਟੀਆਂ ਦੇ ਪ੍ਰਤੀ ਵੀ ਖਾਸ ਤੌਰ 'ਤੇ ਉਹਨਾਂ ਨੇ ਪਾਰਟੀ ਪ੍ਰਧਾਨ ਦੀ ਗੱਲ ਕੀਤੀ ਹੈ ਨੈਗੇਟਿਵ ਇਮੇਜ ਇਹਦੇ 'ਚ ਉੱਭਰ ਕੇ ਸਾਹਮਣੇ ਆ ਰਿਹਾ ਜਿੱਦਾਂ ਅਚਾਨਕ ਅਸਤੀਫਾ ਜਿਹੜਾ ਬਾਹਰ ਸੁੱਟਿਆ ਗਿਆ। ਜੀ ਦੇਖੋ ਜੀ ਓਨੈਸਟਲੀ ਸਪੀਕਿੰਗ ਇਦਾਂ ਦਾ ਇਸ ਸਟੇਜ ਤੇ ਇਸ ਸਮੇਂ ਜਦੋਂ ਸਾਨੂੰ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈਗੀ ਹੈ ਤਾਲਮੇਲ ਬਣਾ ਕੇ ਆਪਸ ਦੇ ਵਿੱਚ ਇਸ ਵੇਲੇ ਅਸਤੀਫਾ ਆਉਣਾ ਇੱਕ ਮੰਦ ਭਾਗੀ ਗੱਲ ਤਾਂ ਹੈਗੀ ਹੈ ਜੀ ਨੁਕਸਾਨ ਤਾਂ ਹੁੰਦਾ ਹੈ ਇਹਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ ਹੈਗੇ ਜੀ ਜੀ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਜਿਹੜੀ ਸਿਚੁਏਸ਼ਨ ਦੇ ਵਿੱਚੋਂ ਵੀ ਬੜੇ ਮਤਲਬ ਜਲਦੀ ਹੀ ਨਿਕਲ ਆਵਾਂਗੇ ਅਤੇ ਅਸੀਂ ਕੋਈ ਕਿਸੇ ਕਿਸਮ ਦਾ ਵੀ ਸਾਡੇ ਜਿਹੜੇ ਸਾਡੀ ਸਰਕਾਰ ਦੇ ਪ੍ਰੋਗਰਾਮ ਨੇ ਸਾਡਾ ਜਿਹੜਾ ਕੰਮ ਕਰਨ ਸ਼ੁਰੂਆਤ ਕੀਤੀ ਹੋਈ ਹੈਗੀ ਹੈ ਅਸੀਂ ਉਸ 'ਤੇ ਕੋਈ ਅਸਰ ਨਹੀਂ ਪੈਣ ਦੇਵਾਂਗੇ ਅਤੇ ਸਿੱਧੂ ਸਾਹਿਬ ਸਾਡੇ ਆਪਣੇ ਨੇ ਆਪਣਿਆਂ ਦੇ ਗਿਲੇ ਸ਼ਿਕਵੇ ਹੁੰਦੇ ਨੇ ਉਹ ਸਾਰੇ ਦੂਰ ਕਰ ਦੇਵਾਂਗੇ ਅਤੇ ਸਾਡੀ ਜਿਹੜੀ ਹੈਗੀ ਹੈ ਕਿਉਂਕਿ ਸਹਿਜੀ ਬਿਲਕੁਲ ਤੁਸੀਂ ਸਿੱਧੂ ਸਾਹਿਬ ਦੇ ਸਰ ਸਿੱਧੂ ਸਾਹਿਬ ਦੇ ਗਿਲੇ ਸ਼ਿਕਵੇ ਦੂਰ ਕਰਨ ਦੀ ਗੱਲ ਕਰਦੇ ਹੋ ਠੀਕ ਹੈ ਪਰ ਸੁਨੇੜਾ ਜੀ ਨੇ ਕਿਹਾ ਕਿ ਰੇਤ ਮਾਫੀਆ ਬਾਰੇ ਜਿਹੜੀ ਪਾਲਿਸੀ ਜਿਹਦੀ ਗੱਲ ਕਰਦੇ ਸੀ ਨਵਜੋਤ ਸਿੱਧੂ ਜਦੋਂ ਕੈਬਨਿਟ ਬਣੀ ਹੈ ਜਾਂ ਮੌਕਾ ਮਿਲਿਆ ਉਹ ਪਹਿਲੀ ਕੈਬਨਿਟ ਦੇ ਵਿੱਚ ਪਾਲਿਸੀ ਆਉਂਦੀ ਤਾਂ ਗੱਲ ਹੋਰ ਹੋਣੀ ਸੀ ਇੱਦਾਂ ਦੇ ਮੁੱਦਿਆਂ ਦੀ ਗੱਲ ਜਿਹੜੀ ਹੋਣੀ ਚਾਹੀਦੀ ਸੀ ਉਹ ਗੱਲ ਨਹੀਂ ਹੋਈ
इस करके भी उन्होंने लगता है भी जो कुछ वापर रहा करना करो इसकी वजह यह भी हो सकती है कि जो मुद्दों के उ सिद्धू साहब पहरा देंगे वो मुद्दे भी अगे आने सामने नजर नहीं आ रहे जी। सुरेश जी संगेड़ा साहब खुद बहुत वड्डे अहुदे ते रहे हैगे है, इन्हां चंगी तरह पता है कि जदों कोई नवा मुख्यमंत्री आउंदा है नवी कैबिनेट बनती हैगी है जिहड़ी पॉलिसी है कोई इहनां की पहली जिहड़ी कैबिनेट दे विच ही आ जाती हुंदी है, एक दो मीटिंग दा फॉर्मल हुंदियां ने ते लेकिन उस दे विच भी वड्डे फैसले होए ने, कई वड्डे फैसले होए ने ते जिहड़ी पॉलिसी की गल कीती है मुख्यमंत्री साहब ने इंडिकेशन देती हैगी है ते असीं बहुत जल्दी ये पॉलिसी लैके आ रहे हैं। डोंट वरी सर, असीं जिहड़ा हैगा उन्हों का साढ़ा तहिया है कि असी सैंड माइनिंग से जोड़ा हैगा दुरुस्त करना है सही जो गल बनती हैगी है वो असी बना के इंप्लीमेंट करनी हैगी है, इस माफी असं खत्म करना है। दो तीन काम होर ने असी बढ़िया साढ़े प्रायोरिटी ने जी, जिम्मे सिद्धू साहब दी है ना पंज उन्होंने रखी थी पंज मेन गल्ला, वो पंज गल्ला असी करनिया ने करनिया ने, उस वास्ते तो सिद्धू साहब तहिया होए हुए हैं कि असी जल्दी करिए जल्दी दिखाइए असं लोगों ने वादे किए हैं। हूँ भी असं किया कि असं आ छोड़ रेंदे समय करा ये जो है इस वास्ते जोड़े है साड़ी जी पार्टी हैगी है सरकार हैगी है इस वास्ते पूरी स्वच्छता जी है कम जी है अगर करना चाहते हैं तो शुरू करता अभी बिल्कुल थोड़ी गल आई चिंता ना करो जी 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 सर जी थोड़ी गल आ गई एक दो दिन के निकलेंगे बाहर आ जाएंगे। ओके ओके प्रोफेसर सिंगड़ा तुम अपना व्यू पॉइंट देना चाहते थे प्लीज संखेप के संखेप क्या सिद्धू साहब ने मैं दो लाइन कह लो सिद्धू साहब सरकारी काम पता कि चलता जवाब बहुत वधिया गल है बहुत वधिया गल है मैनू बोलण दिओ हुण बहुत वधिया गल है बहुत वधिया। आ सिद्धू साहब चुप कराओ इहनां नूं म्यूट कर दिओ सिद्धू साहब सुरेश जी सुरेश जी म्यूट कर सुरेश जी सुरेश जी तुहाडी गल आ गई सिंगड़ा साहब अपनी गल करो सिंगड़ा साहब अपनी गल करो सिंगड़ा जी प्लीज बोलो सिंगड़ा जी मुख्यमंत्री साहब ने ना मैं जिहड़ी गल दसणा चाहुंदा सीगा वी जे कम्म करने होण ना मुख्यमंत्री साहब ने आप नहीं करना हुंदा कि चिट्ठी ओह लिखे तां उहनां नूं कौण पैदा करो उत्थे बैठे आ इकट्ठे सारे ये तो मतलब जबानी कहे तो गल कम होने वाले आ नाले जो मुख्यमंत्री साहब बोलते होंगे ना मुख्यमंत्री साहब ने जो कुछ कहता उन्होंने नाल दे स्टाफ ने उदों ही लिख के भेज देना वो ऑर्डर ही हुंदा आ उन्होंने आप लिखती सीएम ऑफिस ने अपने आप इन्हों के दस्तखत करवा के नहीं भेजना हुंदा पिया मैं हुक्म करता हाँ ये लोग दिखावा आ जिस तरह सपोज कोई भी जरा कानून बदलना आ मुख्यमंत्री साहब जगरावा विच जगराओं च एक रैली संबोधन कर रहे हैं उत्थे उन्होंने कहता कि कणक ते मार्केट फीस जिहड़ी अज तो 2% होवेगी चंडीगढ़ उदों ही कार्रवाई शुरू हो जानी है उहदे ते उहनूं 2% करन लई जे पहला कोई रेट होर है सो इह सिर्फ स्वैसा नूं चंगी तरह पता है इह जाण के उलझा रहे हां ते 32 जिहड़ी उह माफिया की गल करदे मैं माफिया की गल कर लो मेरे नाल मैं तुहानूं जवाब दे दिंदा हां हां जी चलो लंबी चौड़ी गल उह आपां पहला जी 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 सिंगड़ा साहब ऐसे जो दर्शक सुन रहे हैं सारे जानते हैं आप इस मुद्दे से पहला भी बड़िया लंबिया डिबेटा कर चुके हैं आप इस मुद्दे से गल करिए समय के लिहाज नाल बड़ी मेहरबानी होगी जिस मामले से आप चर्चा कर रहे हैं। प्रोफेसर मनजीत सिंह जी इस मुद्दे नाल जुड़िया हुआ सवाल जी जी सिंगड़ा साहब कुछ मुकम्मल करना चाहते हैं रह गया ओदे ते फिर मैं यही कंक्लूड करता है कि मुख्यमंत्री साहब चाहते होण तां ओह इदां नहीं है जिदां सवैस साहब कहिंदे फिर टाइम लग जांदा नहीं उन्होंने पब्लिक रैली विच भी कितें कहता मैं अपनी सिक्योरिटी घटाउण लई डीजीपी साहब नूं कहता भावें ना भी किया होवे उदों ही डीजीपी ने काम शुरू कर देना और एट द सेम टाइम पुलिस ने उन्हां दी अपनी सर्विलेंस हुंदी अपना हुंदा उन्होंने वह भी देखना हुंदा है कि घटाउणी है नहीं जे वह सर्विलेंस उन्होंने खतरा आ उन्होंने अद्धे बंदे जिहड़े आ उह वो घटेगी जी सिंगड़ा साहब आ गई गल आ गई सर थैंक यू वेरी मच। प्रोफेसर मनजीत सिंह एक अहम सवाल जिहड़ा पोलिटिकल सिस्टम नाल जुड़िया हुआ लेना चाहुंदा है ਤੁਸੀਂ ਪੋਲੀਟੀਕਲ ਸਿਸਟਮ ਦੇ ਬਾਰੇ ਚ ਪੜ੍ਹਾਉਂਦੇ ਵੀ ਰਹੇ ਹੋ ਬਹੁਤ ਇਸ ਮਾਮਲੇ ਚ ਦਿਲਚਸਪੀ ਵੀ ਰੱਖਦੇ ਹੋ ਇਹਨਾਂ ਇਸ਼ੂਜ਼ ਦੇ ਉੱਪਰ ਸੈਮੀਨਾਰਾਂ ਦੇ ਉੱਪਰ ਜਿਸ ਤਰ੍ਹਾਂ ਦਾ ਇੱਕ ਪੋਲੀਟੀਕਲ ਸਿਸਟਮ ਚ ਕਬਜ਼ਾ ਹੁੰਦਾ ਹੈ ਜੇ ਕੋਈ ਮੁੱਖ ਮੰਤਰੀ ਬਣ ਗਿਆ ਤਾਂ ਮੁੱਖ ਮੰਤਰੀ ਹੈ
किसी पार्टी का प्रधान बन गया था, प्रधान है, वह जकड़ तोड़नी बड़ी औखी होंगी है। कितने लगता अगर इदा डिवेलपमेंट होंगे है तो किधरे ये भी एक तरह का खलारा जहा पैदा है कि पोलीटिकल सिस्टम च डेमोक्रेसी की कोई जगह होनी चाहिए है। ये नहीं जरा बैठ गया उत्थे ही बैठा है तो उस तो हेठले किसी को मौका ही नहीं मिलना चाहिए। जी सिद्धू साहब, सब तो महत्वपूर्ण जी गल लास्ट में की Okay. इस करके कहना कि साड़ी भी मानसिकता एक लगातार आटोक्रैटिक लोगों के जेडे एक पुरखा राज दे थे जां एक घराने के राज विच रह के वो साड़ी भी इंजोगी है कि राजा ही सारा करता हुंदा, जेडे नवे राजे भी पैदा हो गए, कोई पुराने तो जद्दी पुश्ती राजे आ कि जो उन्होंने मूँह निकल गया उ गांह कानून बन जाता, पर आ जेड़ा सारा उठक बैठक हो रही है, उथल पुथल हो रही है, साडे माइंड नूं ये आदत नहीं, सानूं ये लगता जिवें कोई कमजोरी होवे, सानूं ये लगता कि जिवें कोई एका ना होवे, इहदा मतलब है कि फिर जित्तणगे नहीं जां फलाना नहीं होगा। मैनूं लगता कि बड़ा जरूरी सीगा, इन्ना कुछ पक चुका सीगा, जकड़ पैदा हो गई सी, उह जकड़ सारे दियां जड़ां हिला के एक वारी जदों परां एक वड्डा बोर्ड ते पट के सुटिया, हुण थले नवे जिहड़े बूटे आ वो आपस में अपनी अपनी जगह लैण की कोशिश कर रहे हैं बोर्ड के थल्यों, उन्हां दी भी खैबाजी होगी। पर मैं इसनूं एक शुभ सगन मानदा, एक जिहड़ी लोकतंत्रिक प्रणाली है उहदी जड़ नूं डूंघे होण वल्लों शुभ सगन मानदा। कोई गल नहीं है, जे सिद्धू साहब अस्तीफा दे देणगे कोई होर प्रधान बन जूगा, चन्नी साहब आए आ, इह ते सब तों वड्डी मैनूं विदेशां चों फोन आ रहे आ, नॉन इंडियन दे भी आ रहे हैं कि यह किवें हो गया तुहाडे देश दे विच एक अनुसूचित जाति का बंदा चीफ मिनिस्टर की कुर्सी पर बह गया, तो इस वह भी पंजाब दे विच, वह भी पंजाब दे विच, ये बड़ी वड्डी गल है और बड़ी चर्चा वाली गल है आने वाले समय च भी। ओके ओके, मेरा ख्याल है कि आप सारिया नूं हर एक वेले हर चौबी घंटे कैबिनेट च शामिल जिन्हां विरुद्ध FIR दर्ज करनी चाहीदी सी ओह कैबिनेट च शामिल, मतलब देखो तो सही ना सरकार किधर नु जा रही है, सेम काम कर रहे ने। ओके ओके जी सिंगड़ा जी, चल रही है जो पहली सरकार चल रही जी सिंगड़ा जी जी जी, लास्ट कमेंट जेड़े है SY जी इस मुद्दे ते तुहाडा बनदा भी है क्योंकि सरकार बारे ते तुहाडे पार्टी प्रधान बारे जेड़े सवाल उठे है, लास्ट संखेप च इस मुद्दे ते सिंगड़ा साहब ने भी कहा, प्रोफेसर मनजीत सिंह का कहना है कि यह कोई बुरी गल नहीं, जिहड़ा राजनीति के अंदर जमहूरीयत हैगी है वह वध फुल रही है, तो नेता चेहरे तो बदलते रहते हैं। नहीं, कई चेहरे ऐसे होंगे ने जी जिहड़ियां दी बहुत जरूरत होंगी हैगी है, सिद्धू साहब के चेहरे की सानू भी जरूरत हैगी है, पार्टी नूं ते पंजाब दे लोकां नूं भी जरूरत हैगी है, तो असी ये चेहरा किसी भी किस कीमत पर जिहड़ा हैगा ये गवावांगे नहीं, तो ना ही उन्हां नूं असी जिहड़ा हैगा पार्टी का जिहड़ा ओहदा छड्डण दी जिहड़ी हैगी है ओहदे वास्ते जिहड़ा हैगा भी इहदे अगे जाण फरदर जिहड़ा हैगा कि अस्तीफा जिहड़ा उहदा प्रवान नहीं कीता जाऊगा, असी हाईकमांड में ही बेनती करांगे ते सिद्धू साहब नूं भी असी बेनती करांगे तुसीं आप जिहड़ा हैगा इहनूं रिकनसीडर करके दुबारा जिहड़ा हैगा इस ते विचार करके साडी पार्टी दा प्रधानगी जिहड़ी हैगी है उहनूं तुसीं उस ते कायम रहना हैगा क्योंकि तुहानूं इस वेले पंजाब नूं लोड़ है, तुहाडी पंजाब नूं लोड़ है, कल्ली कांग्रेस पार्टी नूं नहीं पूरे पंजाब दे लोकां नूं लोड़ है। स्वैल साहब थैंक यू, थैंक यू, बेनती करदे हां कि जिहड़े करप्ट मंत्री ने उहनां विरुद्ध FIR दर्ज करो ते उहनूं कैबिनेट चों कढो बाहर। ओके थैंक यू वेरी मच सिंगड़ा जी, तुहाडा व्यू पॉइंट भी आ गया, बहुत मेहरबानी, समां जात नहीं दे रहा, तिने मेहमानों का बहुत बहुत धन्यवाद, कांग्रेस पार्टी के प्रधान नवजोत सिद्धू के अस्तीफे के नाल पंजाब ते पंजाब तो बाहर भी राजसी पद्धर से एक वड्डी मची है हलचल, इस मुद्दे से कांग्रेस को उम्मीद है कि वापस होगा, पर बहुत सारे सवाल इन्होंने मुद्दे है जिन्हों का आने वाले दिनों च मिलेगा जवाब, इन्हों मामलों से आने लिये सारे वालों अपने तिना मेहमानों का धन्यवादी हैं। नोटिफिकेशन लई बेल आइकन वाले बटन ते क्लिक करो।